ਹਿਸਾਬ ਲਾ ਲਓ ਵੀ ਅਸੀਂ 12 ਵਜੇ ਦੇ ਆਏ ਆ, ਹੁਣ ਤਕਰੀਬਨ 8 ਵਜੇ ਵਾਲੇ ਹੋਣਗੇ। ਆਹੀ ਆਵਾਜ਼ ਦੇਈ ਜਾਂਦੇ ਆ ਵੀਰ ਵੀ ਬਾਈ ਯਾਰ ਕਲਾਸ ਪਹੁੰਚ ਦੇ ਕਰ ਦੋ, ਕਲਾਸ ਪਹੁੰਚ ਦੇ ਕਰ ਦੋ, ਆਓ ਜੀ ਜਲਦੀ ਦੇ ਨਾਲ। ਇਧਰ ਬਿੱਲਾ ਔਰ ਬਿੱਲੇ ਨੇ ਤੇਜ ਪਲਟਾਇਆ ਤੇ ਨਾਲ ਦੀ ਨਾਲ ਕਹਿੰਦਾ ਏਕਾ ਬੋਲ ਹੀ ਦੇ ਦਿਲਸ਼ਾਦ, ਕਿਆ ਬਾਤ ਹੈ। ਲੱਕੀ ਸ਼ਾਹ ਜੀ ਦਿਲੋਂ ਮੈਂ ਧੰਨਵਾਦ ਕਰਾਂਗਾ, ਬੜੀ ਪਿਆਰੀ ਹੈ ਸੁਗਾਤ। ਔਰ ਸਾਡੇ ਭਰਾ ਨੇ ਇੱਕ ਵਾਰ ਪਹਿਲਾਂ ਬਾਕੀ ਵਾਲੇ ਮਨਜਿੰਦਰ ਨੇ ਬਲੱਡ ਲਾਈਨ ਜਿਹੜੀ ਗੁਪਤ ਮੈਨੂੰ ਗਿਫਟ ਕੀਤੀ ਸੀ, ਮੈਂ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜੀ ਏਦਾਂ ਦੀਆਂ ਮਿਲੀਆਂ ਹੋਈਆਂ ਸੁਗਾਤਾਂ ਨੂੰ ਸਾਂਭ ਕੇ ਰੱਖਦਾ। ਔਰ ਇਹ ਵੀ ਹਮੇਸ਼ਾ ਮੈਂ ਬੜੇ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਇਹ ਚੀਜ਼ ਨੂੰ ਸਾਂਭ ਕੇ ਰੱਖਾਂਗਾ। ਮੈਂ ਵੀ ਢਿੱਲੋਂ ਲੱਕੀ ਸ਼ਾਹ ਸਾਡਾ ਵੀਰ ਪਹੁੰਚਿਆ ਤੇ ਲਿਖਦਾ ਬੜਾ ਕਮਾਲ ਦਾ ਹੈ ਵੀ ਇਸ ਮੁਟਿਆਰ ਦਾ ਫਾਹਾ ਵੱਧ ਗਈ ਹੈ, ਜਿਹੜੀ ਨਿੱਤ ਹੀ ਚੜਾਉਂਦੀ ਚੰਦ ਹੁੰਦੀ ਹੈ, ਮਾੜੀ ਹੁੰਦੀ ਹੈ ਭੈਣ ਦੀ ਗਾਲ ਦੇਣੀ ਮਾੜੀ ਹੈ, ਬੀਵੀ ਵਿੱਚ ਝਿੜਕੀ ਵੰਗ ਹੁੰਦੀ ਮਾੜੀ, ਬੀਵੀ ਵਿੱਚ ਝਿੜਕੀ ਵੰਗ ਹੁੰਦੀ ਹੈ, ਗੁਰਦੁਆਰੇ ਵੀ ਜਾਣਾ ਉਹਨੂੰ ਕੀ ਤਾਰੂ ਜੀ ਦੇ ਸਿਰ ਤੇ ਝੂਠਾਂ ਦੀ ਪੱਟ ਹੁੰਦੀ ਹੈ, ਤੇ ਲੱਕੀ ਸ਼ਾਹ ਇੱਜਤ ਲੁਕਾਉਣ ਦੇ ਲਈ ਹੈ, ਧੀਆਂ ਵਾਲਿਆਂ ਦੀ ਉੱਚੀ ਕੰਧ ਹੁੰਦੀ ਹੈ, ਧੀਆਂ ਵਾਲਿਆਂ ਦੀ ਉੱਚੀ ਕੰਧ ਹੁੰਦੀ, ਕਿਆ ਬਾਤ ਹੀ ਆ। ਔਰ ਸੱਚੇ ਪਾਤਸ਼ਾਹ ਹੋਰ ਵੀ ਮਿਹਰ ਕਰੇ ਆ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜੀ ਮੈਂ ਚੱਲ ਪਿਆ ਖਿੱਚੋ ਖਿੱਚੋ ਕੰਮ ਨੂੰ ਡੱਕ ਕਰਿਓ ਸ਼ੇਰ ਰਪਿੰਦਰ ਗੈਰੀ ਬਾਸੀਆਂ ਲੈ ਵੀ ਆ ਜੇ ਹੋਰ ਗੈਰੀ ਹਰ ਕੇ ਬਈ ਗੈਰੀ ਬਾਸੀਆਂ ਗਰਾਊਂਡ ਨੰਬਰ 2 ਦੇ ਵਿੱਚ ਇੱਕ ਪਾਸੇ ਚੁੱਕਿਆ ਵਾਲੇ ਮੁੰਡੇ ਆ ਗਿਆ ਇੱਧਰ ਚੁੱਕਿਆ ਵਾਲੇ ਕਲੱਬ ਯੂਐਸਏ ਆਸਟ੍ਰੇਲੀਆ ਦੇ ਕਦੇ ਵੱਡੇ ਥਾਪੜ ਆ ਮੁੰਡੇ ਦੇ ਲਈ ਸਰਾ ਨਪੂਲਾ ਜਸੂਲਾ ਡਾਕਟਰ ਵੀ ਬੰਗੀ ਟੋਪੀ ਪਾਲੀ ਸਾਈਡ ਮੈਂ ਤੱਕਰਾਂ ਵੀ ਮੁੰਡੇ ਕਦੇ ਬਲਾਰ ਨੇ ਪਿੰਡ ਤੋਂ ਆਏ ਹੋਏ ਆ, ਵੱਡਾ ਮੈਚ ਹੈ, ਬਹੁਤ ਤਕੜਾ ਮੈਚ ਲੱਗਣਾ ਯਾਰ, ਲਓ ਸਾਹਮਣੇ ਬਹੁਤ ਵੱਡਾ ਮੈਚ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਵੀਰੇ ਮਦਨ ਐਪੀ ਬਾਈ ਆਪਾਂ ਖੇਡ ਮੈਦਾਨ ਦੇ ਅੰਦਰ ਕਰਦੇ ਅਪਡੇਟ ਜੀ ਸਾਜਨ ਅਰੋੜਾ ਗੁੱਡੀਆਂ ਨੇ ਖੇਡ ਮੈਦਾਨ ਦੇ ਵੀ ਆਈ ਹੈ ਵੀਰੇ ਆਈ ਹੈ ਮੁੰਡੇ ਧਰਤਨ ਕਰਵਾ ਰਹੇ ਆਓ ਕਰਿਓ ਸ਼ੇਰ ਮੇਰੇ ਭਰਾ ਪਾਸੇ ਮੈਂ ਦੇਖਦਾ ਵੀ ਧੂੜ ਉੱਡੀਆਂ ਡਾਕਟਰ ਖੜਾ ਗੋਪੀ ਵਰਗੇ ਦੁਨੀਆ ਦੇ ਵੱਡੇ ਖਿਡਾਰੀ ਆ ਮਦਨ ਐਪੀ ਹਾਂਜੀ ਹਾਂਜੀ ਵੀਰੇ ਇੱਥੇ ਕੇ ਗੱਲ ਕੀਆ ਮਦਨ ਬਾਈ ਸ਼ੇਰ ਕਰਿਓ ਇੱਕ ਇੱਕ ਦੋ ਦੋ ਸ਼ੇਰ ਬਹੁਤ ਘੱਟ ਕੀਤੇ ਅੱਜ ਤੁਸੀਂ ਮੇਰੇ ਬਾਈ ਵੀਰੋ ਟੀਮ ਜਿਹੜੀ ਚੁੱਕਿਆ ਜੀ ਆਓ ਮੇਰੇ ਮਿੱਤਰ ਇੱਕ ਵੱਡੀ ਟੀਮ ਹੈ ਆ ਖਿਡਾਰੀ ਵੀ ਜਿੱਥੇ ਜਿੱਥੇ ਖੇਡੇ ਆ ਤੇ ਦੁਨੀਆ ਨੇ ਸਨਾਵੇਂ ਪੁੱਛੇ ਆ ਵੀ ਆ ਮੁੰਡਿਆਂ ਦਾ ਕਿਹੜਾ ਪਿੰਡ ਆ ਮੇਰੇ ਮਿੱਤਰੋ ਵੀ ਗੱਡਿਆ ਹੈ ਲੈਂਟ ਤੇ ਪਈਆਂ ਨੇ ਦੋ ਬੰਡੀਆਂ ਬਾਹਰ ਬੈਠੇ ਲੋਕੀ ਤੇ ਮੈਂ ਚੈੱਕ ਕਰਦੇ ਵੀਰੇ ਅਪਡੇਟ ਟੀਮਾਂ ਦੋਨੋਂ ਟਿਕ ਰਿਆ ਆ ਦਾਨ ਮਾਰੂ ਸ਼ਾਟ ਵਾਲੇ ਲਾਈਕ ਤੇ ਚੱਲਦਾ ਮੁੰਡਿਆਂ ਦੇ ਬਈ ਸੋਹਣ ਦੇ ਦੇ ਕਿੱਥੇ ਤੇ ਜੀਵੇ ਆ ਗੱਟਾਂ ਦੇ ਵਿੱਚ ਦੌਰ ਮਿੱਤਰੋ ਆਣੀ ਆਇਆ ਵੀ ਆਇਆ ਕਰਦੇ ਸਾਰੇ ਅਪਡੇਟ ਕਰਦੇ ਆ ਆ ਪਿੰਡਾ ਆਓ ਬੰਦੇ ਵਾਲਾ ਸਿਰਾ ਹੋਇਆ ਪਿਆ ਮੈਚ ਬੜਾ ਤਕੜਾ ਮੈਚ ਆਇਆ ਆ ਜਲਦੀ ਭਰਾ ਸਾਡਾ ਪੂਰੀ ਤਰ੍ਹਾਂ ਵੀਰ ਕਿੰਨਾ ਗਰਮਾ ਦੇ ਬੱਲੇ ਬੱਲੇ ਕਰਾ ਦੇਗਾ ਨਾਲ ਕਦੇ ਚੁੱਕਿਆ ਵਾ ਕਦੇ ਸੇਪਾ ਪਿੰਡੇ ਦੀ ਚਰਚਾ ਆਓ ਕਦੇ ਪੁੱਬੇ ਬੰਦ ਹੋਈ ਆ ਮੇਰੇ ਮਿੱਤਰੋ ਨਾਲ ਚੁੱਕੀ ਆ ਔਰ ਕਦੇ ਸੁਣੀ ਵਾਲੇ ਸੁਰਜੀਤ ਦੇ ਚਰਚੇ ਹੁੰਦੇ ਆ ਤੇ ਬੱਜ ਕੇ ਪਿੰਡਾਂ ਕਦੇ ਸ਼ਖਸ਼ਮ ਦਾ ਕਿਹੜਾ ਮੁੰਡਾ ਕਦੇ ਨਿੱਟ ਤੇ ਖੇਡਦਾ ਦੂਜੇ ਪਾਸੇ ਜਗੀਰਾ ਖੜਾ ਕੈਰੀ ਵਾਲਾ ਡਾਕਟਰ ਪਲਾੜ ਮਹਿਮੇ ਦਾ ਕੇਂਦਾ ਮੇਰੇ ਮਿੱਤਰੋ ਪੱਬੀ ਵਾਲੇ ਨੇ ਕਦੇ ਵੱਡੇ ਵੱਡੇ ਕੇਲੇ ਜਿੱਤੇ ਪਰ ਚੁੱਕਿਆ ਵਾ ਕਹਿੰਦਾ ਔਰ ਪੱਬੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ ਹੈ ਤੂੰ ਜੱਜ ਬੂਰੇ ਮੁੱਕਰੀ ਨਾ ਆਓ ਮੁੱਲ ਪਿਆਰ ਦਾ ਮੋੜ ਦੂਗਾ ਚਰੇ ਨਹੀਂ ਵੀਰੇ ਕੋਈ ਦਿੱਕਤ ਨਹੀਂ ਨੈਟਵਰਕ ਲਈ ਤੁਸੀਂ ਆਪ ਦਾ ਚੈੱਕ ਕਰਦਾ ਮਦਨ ਐਪੀ ਨੈਟਵਰਕ ਵੀਰੇ ਬਿਲਕੁਲ ਸਹੀ ਚੱਲੀ ਜਾਂਦਾ ਮੇਰੇ ਭਰਾ ਸੁਣਿਆ ਲਾਈਵ ਆਪ ਦਾ ਨੈਟਵਰਕ ਚੈੱਕ ਕਰ ਲੈ ਮੇਰੇ ਵੀਰ ਬਾਸੀ ਵਾਲੇ ਹਰ ਗਏ ਵੀਰੇ ਹਰ ਗਏ ਨਿੱਕੇ ਹਰੀ ਬਹੁਤ ਵੱਡਾ ਧੰਨਵਾਦ ਹੈ ਜਿਹੜੀ ਪਾਲੀ ਸਰ ਖੇਡੀ ਜਾਂਦੀ ਹੈ ਟੀਮ ਬਰਾੜ ਮੇਮੇ ਦੀ ਬਾਸੀ ਵਾਲੇ ਉਹਨੂੰ ਹਰੇ ਵੀਰੇ ਪੱਟੀਆਂ ਵਾਲੇ ਮੁੰਡੇ
ਖੇਡ ਦੀ ਜੱਟ ਦਾ ਭਰਾਪਾ ਦੀ ਗੱਲ ਕਰੇ ਤਾਂ ਇੱਜ਼ਤ ਕੁਵਾਰੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸ਼ੋਭਾ ਹੁੰਦੀ ਬੜੇ ਤਗੜੇ ਮੈਚ ਲੱਗਣੇ ਬਣੇ ਰਹੋ ਲਾਈਨਾ ਮਾਰ ਗਿਆ ਚੁੱਕਿਆ ਗਲਤੀ ਕਰ ਗਿਆ ਵੱਡੀ ਮਿੱਤਰ ਦੂਰ ਨੀ ਹੋਏ ਭੈਣ ਭਰਾਵਾਂ ਦੇ ਜਿਹੜੀ ਕਲਹਿਣੀ ਅੱਗ ਵਿੱਚ ਸੜ ਕੇ ਰਿਸ਼ਤੇ ਸਾਹਾਂ ਦੇ ਜੋ ਕਿਸੇ ਦਾ ਚੱਲੂ ਦੱਸ ਗਈ ਉਸ ਡਾਂਡੇ ਦੇ ਅੱਗੇ ਉੱਥੇ ਤੁਰਕਾ ਛੱਡ ਕੇ ਜਿੱਥੇ ਉਸ ਨੂੰ ਆਵਾਜ਼ ਨਾ ਵੱਜੇ ਸਿਵਿਆਂ ਦੀ ਹੁਣ ਰਾਹ ਛੱਡੀ ਉੱਡ ਗਈ ਤੇ ਆਸ ਪਾਸਾ ਮੁੱਕ ਗਈ ਰੋਂਦੀ ਰੋਂਦੀ ਭੈਣ ਨੇ ਰੱਖੜੀ ਮੁੱਠੀ ਦੇ ਵਿੱਚ ਘੁੱਟ ਲਈ ਰੋਂਦੀ ਰੋਂਦੀ ਭੈਣ ਨੇ ਰੱਖੜੀ ਮੁੱਠੀ ਦੇ ਵਿੱਚ ਘੁੱਟ ਲਈ ਇੱਕ ਵਾਰੀ ਨੰਬਰ ਦੱਸੀਏ ਜੀ ਆਪਾਂ ਢਿੱਲੋਂ ਦੇ ਬਾਈ ਕੋਲੇ ਇੱਕ ਤਿੰਨ ਬਲਾਵਰ ਮਹਿਮੇ ਦੇ ਨੰਬਰ ਜਿਹੜੇ ਇੱਕ ਹੈ ਇੱਧਰ ਚਾਰ ਹੈ ਖੇਡੀ ਹੈ ਪਹਿਲਾਂ ਮੈਂ ਬੇਨਤੀ ਕਰਾਂਗਾ ਜਿੰਨੀ ਵੀ ਸੰਗਤ ਹੈ ਪਿੰਡ ਦੇ ਵਿੱਚ ਆਈ ਹੋਈ ਹੈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦੋ ਆਪਣੀ ਛੋਟੀ ਭੈਣ ਦੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਆਈਡਲ ਬਣਨਾ ਇਸ ਪਿੰਡ ਦੇ ਲਈ ਔਰ ਟਾਈ ਕਮਾਂਡੋ ਇੱਕ ਖੇਡਾ ਜੀ ਦੇ ਵਿੱਚ ਨੈਸ਼ਨਲ ਖੇਡੀ ਸਾਡੀ ਭੈਣ ਔਰ ਸਾਡੇ ਕਲੱਬ ਦੇ ਵੱਲੋਂ ਵਿਸ਼ੇ ਧਰ ਦੇ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਬਾਬਾ ਜੀ ਨਾਮ ਹੋ ਜਾਓ ਤੁਸੀਂ ਵੀ ਨਾਲ ਹੀ ਸੁੱਖ ਕਿੱਥੇ ਜੀ ਸੁੱਖ ਵੀ ਆ ਜਾਓ ਸੁੱਖ ਵੀ ਆ ਜਾਓ ਸਟੇਜ ਤੇ ਮੇਰਾ ਵੀਰ ਕਰੋ ਵੀਰੇ ਖਿੱਚ ਖਿੱਚ ਮੁੰਡੇ ਖਾਣ ਨੂੰ ਨਹੀਂ ਨਹੀਂ ਮਦਰ ਐਮਪੀ ਬਾਈ ਖਿੱਚੋ ਖਿੱਚੋ ਕੰਮ ਨੂੰ ਕਰਿਓ ਸ਼ੇਰ ਮੇਰੇ ਵੀਰ ਲੈ ਵੀ ਆਓ ਮੇਰਾ ਵੀਰ ਬਣੀ ਸਾਰੇ ਜਾਣੇ ਰਲ ਮਿਲ ਕੇ ਸਨਮਾਨ ਕਰ ਦਈਏ ਔਰ ਬੜੀ ਵਧੀਆ ਸੋਚ ਹੈ ਭਰਾਵਾਂ ਵੀ ਬੜਾ ਮਨ ਖੁਸ਼ ਹੋ ਰਿਹਾ ਹੈ ਕਿਸੇ ਵੀ ਖੇਤਰ ਦੇ ਵਿੱਚ ਪਿੰਡ ਦਾ ਨਾਮ ਬਤਾਉਂਦੇ ਉਹਨਾਂ ਦਾ ਮਾਨ ਸਨਮਾਨ ਬਣਦਾ ਵੀ ਹੈ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਔਰ ਫਿਜ਼ਾ ਖਾਨ ਆਉਣ ਵਾਲੇ ਟਾਈਮ ਦੇ ਵਿੱਚ ਇਸ ਪਿੰਡ ਦਾ ਨਾਮ ਹੋਰ ਵੀ ਚਮਕਾ ਦੇਗੀ ਸਾਡੀ ਭੈਣ ਸਾਡੀਆਂ ਦੁਆਵਾਂ ਨੇ ਔਰ ਇੱਧਰ ਵੱਡੇ ਪਹਾੜ ਤੇ ਸ਼ਾਨੂ ਪਨੇਰੀ ਆਈ ਹੈ ਵੀਰੇ ਆਈ ਹੈ ਦਿੱਤੇ ਜਾ ਰਹੇ ਆ ਬਿਲਕੁਲ ਆਈ ਹੈ ਪਨੇਰੀ ਵਾਲੇ ਮੁੰਡੇ ਵੀ ਬਹੁਤ ਬਹੁਤ ਦਿਆ ਸੰਧੂ ਮੁਬਾਰਕਾਂ ਸਾਡੀ ਛੋਟੀ ਭੈਣ ਨੂੰ ਜੇ ਪਾਸੇ ਬਰਾੜ ਮੇਮੇ ਵਾਲੇ ਜਿਹੜੀ ਟੀਮ ਨੇ ਪੱਟੀ ਵਾਲਿਆਂ ਨੂੰ ਹਰਾਇਆ ਪਾਪੀ ਦੇ ਮੁੰਡੇ ਬਰਾੜ ਮੇਮੇ ਦੀ ਮਾਂ ਦਾ ਸਾਡੀ ਛੋਟੀ ਭੈਣ ਨੂੰ ਅੱਜ ਦੇ ਸੁਗੰਧ ਦੇ ਸਨਮਾਨ ਲਈ ਰਾਜਨ ਹਾਂਜੀ ਹਾਂਜੀ ਵੀਰੇ ਨੱਪੀਓ ਨੱਪੀਓ ਕੰਮ ਨੂੰ ਖਿੱਚਿਓ ਮੁੰਡਿਓ ਨੱਪੀਓ ਕੰਮ ਨੂੰ ਨੱਪੀਓ ਕੰਮ ਭਨਿਆਰੀ ਦਾ ਅਗਲਾ ਮੈਚ ਕਿਹਦੇ ਨਾਲ ਉਹ ਵੀ ਟੀਮਾਂ ਨੇੜੇ ਹੋ ਜਾਣਗੀਆਂ ਜਿਹੜੀ ਜਿੱਤ ਗਈ ਗਰਾਊਂਡ ਕੀ ਰੇਬੂ ਧੰਨਵਾਦ ਧੰਨਵਾਦ ਅਗਲਾ ਮੈਚ ਵੀ ਦੱਸਦੇ ਦੀਪ ਹਾਂਜੀ ਹਾਂਜੀ ਰਵੀ ਸੋਈ ਬਾਬਾ ਧੰਨਵਾਦ ਰਵੀ ਸ਼ੁਕਰੀਆ ਵੀਰੇ ਓ ਬੱਲੇ ਥੈਂਕ ਯੂ ਵੀਰੇ ਠੀਕ ਹੈ ਜੀ
ਲਾਵੀ ਜਿਹੜੇ ਮੁੰਡੇ ਦਾ ਹੁਣ ਸਨਮਾਨ ਜਿਹੜਾ ਹੁਣ ਜਾ ਰਿਹਾ ਹੈ ਕਰਿਓ ਯਾਰ ਵੀਰੇ ਗੁਰਾਂ ਦੇ ਲਾਲ ਕਿਸੇ ਕਿਸੇ ਮੁੰਡੇ ਗੋਪਾ ਮਾਨ ਆਇਆ ਸੀ ਹਰ ਕੇ ਦੇ ਕੀ ਪਾਰਟੀ ਦੀ ਵੀਰ ਸਾਹਿਬ ਦੇ ਕੰਦੇ ਦੀ ਪਾਰਟੀ ਖੇਡ ਖੇਡੇ ਹੋ ਬਹੁਤ ਧੰਨਵਾਦ ਨਸੀਬ ਸਿੰਘ ਜਸ਼ਨ ਬੜਾ ਟੌਪ ਦਾ ਪ੍ਰਦਰਸ਼ਨ ਕਰਦਾ ਪੰਪਾਂ ਦਾ ਬੜਾ ਸ਼ੋਲਾ ਸ੍ਰੀ ਹਰਨੀ ਬਾਈ ਜਸ਼ੀਲਾ ਦੇ ਬੜਾ ਪ੍ਰਤੀਕ ਦਾ ਪ੍ਰਦਰਸ਼ਨ ਸ੍ਰੀ ਹਰਨੀ ਬਾਈ ਸਤਿਕਾਰ ਦਾ ਮਾਨ ਸਨਮਾਨ ਸ੍ਰੀ ਬਾਈ ਕਿਵੇਂ ਹੋ ਵੱਡੇ ਬਾਈ ਕੀਤਾ ਜਾ ਰਿਹਾ ਹੈ ਸਾਡੇ ਬਹੁਤ ਸਰਕਾਰ ਬਾਈ ਸ੍ਰੀ ਹਰਨੀ ਸਿੰਘ ਜੀ ਖਾਨ ਸਾਹਿਬ ਜੀ ਸ੍ਰੀ ਹਰਨੀ ਨਾਲ ਸੁਖਪ੍ਰੀਤ ਸਿੰਘ ਜੀ ਦਾ ਇਹਨਾਂ ਵਧੀਆ ਜਸ਼ਨ ਦਾ ਸਨਮਾਨ ਸ਼ੇਰ ਤੜਦੇ ਕੀਤਾ ਜਾ ਰਿਹਾ ਬਹੁਤ ਵੱਡੀਆਂ ਮੁਬਾਰਕਾਂ ਨੇ ਪਹਿਲੀ ਦਾਰੇ ਦਾ ਗਰਾਊਂਡ ਦੇਖੋ ਸਹੀ ਮੈਚ ਪੜਦੇ ਵੇਖੋ ਕੀ ਲੈ ਤੱਕੇ ਫਰੋਸ਼ਾ ਦੀ ਸੀਟਿੰਗ ਦੇ ਨਾਲ ਖੇਡਦਾ ਗਣਾ ਸੋਨੇ ਵੀਰ ਵੇਖੋ ਸਹੀ ਗਰਾ ਵੀ ਆਪਾਂ ਆਵਾਜ਼ ਲਗਾ ਦਈਏ ਉਸ ਤੋਂ ਬਾਅਦ ਮੈਚ ਦੀ ਕਿਰਪਾ ਕਰਕੇ ਤਿਆਰ ਦਾ ਤਿਆਰ ਰਹਿਣਗੇ ਤੇ ਬੌਡਾ ਦਾ ਕਹਿੰਦੇ ਕੁਆਟਰ ਦੇ ਵਿੱਚ ਹੈ ਬਹੁਤ ਸੋਹਣੇ ਮੁਕਾਬਲੇ ਖੇਡੇ ਜਾ ਰਹੇ ਹੈ ਇਧਰ 4 ਨੰਬਰ ਦਾ ਵੀ ਕਹਿੰਦੇ ਮੈਚ ਬਹੁਤ ਤਕੜਾ ਸਿਰੇ ਦੀ ਮੁੰਡੇ ਵਰਗੇ ਜਗਨ ਸਰਪੰਚ ਵਰਗੇ ਸੁਨੀਲ ਕਮੋਜ ਸਿਰੇ ਦੀ ਖੇਡੀ ਜਾ ਰਹੀ ਹੈ ਜ਼ਰੂਰ ਦੇਖੋ ਮੇਰਾ ਵੀਰ ਬਣ ਕੇ ਇੰਨੀ ਬੇਨਤੀ ਹੈ ਜੇ ਪਿੰਡਾਂ ਫਸ ਆਉਂਦਾ ਹੈਲੋ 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 ਬਾਈ ਮੇਰੇ ਵਾਲੀਆ ਯਾਰ ਮੇਰਾ ਭਾਵੇਂ ਵਸਦਾ ਦੂਰ ਵਤਨ ਤੋਂ ਹਾਂਜੀ ਸਰ ਸ੍ਰੀ ਵਾਲਾ ਬਰਾੜ ਟੀਮ ਹੈ ਪਿੰਡ ਦਾ ਨਾਮ ਸ੍ਰੀ ਵਾਲਾ ਬਰਾੜ ਹੈ ਉਹ ਟੀਮ ਵੱਲੋਂ 2100 ਪਿੰਡਾਂ ਪਹੁੰਚਾ ਗਿਆ ਸ੍ਰੀ ਵਾਲਾ ਬਰਾੜ ਸਿੱਕੀ ਵਾਲਾ ਬਰਾੜ ਓਕੇ ਓਕੇ ਉਹ ਵੀਰ ਕਹਿੰਦੇ ਆ ਵੀ ਜੇ ਪਿੰਡਾਂ ਜੇ ਫਸਟ ਆਵੇ ਤੇ ਆਪਾਂ  2100 ਦੇ ਨਾਲ ਵੱਡਾ ਮਾਣ ਕਰਨਾ ਅਤੇ ਸ੍ਰੀ ਵਾਲਾ ਬਰਾੜ ਹੈ ਕਹਿੰਦੇ ਬਹੁਤ ਤਕੜਾ ਖੇਡੇ ਆਪਣੇ ਸਮੇਂ ਗੱਲਾਂ ਸ੍ਰੀ ਵਾਲੇ ਬਰਾੜ ਦੀਆਂ ਹੋਈਆਂ ਹੈ ਜੇ ਜਗ੍ਹਾ ਵਾਲਾ ਪਿੰਡਾਂ ਫਸਟ ਆਉਂਦਾ ਹੈ ਪਿੰਡੇ ਲਈ ਤੇ 2100 ਹੋਣਾ ਹੈ ਜਗ੍ਹਾ ਵਾਲੇ ਪਿੰਡੇ ਦੇ ਲਈ 2100 ਹੋਵੇਗਾ ਪਿੰਡ ਚ ਫਿਰ ਉਹ ਸਤਲੁਜ ਘੱਟਾਂ ਵਾਲੀ ਤੇ ਫਰੀਦਕੋਟ ਦੀ ਘੱਟਾਂ ਵਾਲੀ ਤੇ ਫਰੀਦਕੋਟ ਦੀਆਂ ਟੀਮਾਂ ਕਿਰਪਾ ਕਰਕੇ ਬਿਲਕੁਲ ਘੱਟਿਆਲੀ ਤੇ ਫਰੀਦਕੋਟ ਫਰੀਦਕੋਟ ਦੇ ਘੱਟਿਆਲੀ ਦੀਆਂ ਟੀਮਾਂ ਆ ਗਈਆਂ ਕਿਰਪਾ ਕਰਕੇ ਜਾਂਦੀ ਦੇ ਨਾਲ ਜਿਹੜੀ 4 ਤੇ ਜਿੱਤ ਗਈ ਉਹਦਾ ਮੈਚ ਦਲਸਾਹ ਭਰੋਸਾ ਸੀ ਦੇ ਨਾਲ ਹੈ ਸਾਧੂ ਦੇ ਨਾਲ ਤੇ ਜੱਟ ਵੀ ਜਦੋਂ ਸਾਉਣ ਵਾਲੀ ਵੀ ਪਤਾ ਲੱਗਦਾ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਪਰ ਅੱਜ ਕਹਿੰਦੇ ਭੁੱਲਰ ਵਰਗਿਆਂ ਨੇ ਗੱਲਾਂ ਟਿਕਾਣੇ ਪਾਸੇ ਬਹੁਤ ਪਿਆਰੀ ਸੁੱਟੀ ਜਾਂਦਾ ਬੋਲੀ ਸਾਡੀ ਜ਼ਖਮੀ ਕਰਦੀ ਹੋਰ ਜ਼ਖਮਾਂ ਤੇ ਲੋੜ ਕਿਉਂ ਭੁੱਕੀ ਜਾਂਦਾ ਕਹੇ ਮਾਂ ਬੋਲੀ ਨੂੰ ਕੱਢ ਦਿਆ ਕੁਝ ਲੁੱਟੀ ਜਾਂਦਾ ਵਾਹਿਗੁਰੂ ਦਾ ਕਿਰਪਾ ਰੱਖੇ ਭੁਨਿਆਰੀ ਵਾਲੇ ਮੁੰਡੇ ਭੁਨਿਆਰੀ ਵਾਲੇ ਮੁੰਡੇ ਗਰਾਊਂਡ ਤੇ ਆ ਜਾਓ ਕਿਉਂਕਿ ਫੇਰ ਲਗਾਤਾਰ ਮੈਚ ਆ ਜਾਣਾ ਗੋਰਾ ਵੀ ਆਇਆ ਬਹੁਤ ਪਿਆਰਾ ਭੁਨਿਆਰੀ ਵਾਲੇ ਮੁੰਡੇ ਗਰਾਊਂਡ ਕੀ ਹੈ ਮੈਚ ਕਰਾ ਕੇ ਸੋਹਣੇ ਹੁਣ
ਬਿੱਲਾ ਚੰਦ ਬਾਜਾ ਆਇਆ ਵੀਰਬਾਨ ਦਾ ਆ ਕੇ ਮੈਚ ਕਰਾਈ ਚਾਰ ਜਲਦਰ ਜਾਟ ਬਹੁਤ ਬਹੁਤ ਧੰਨਵਾਦ ਬਿੱਲਾ ਹਾਂ ਦਾ ਜਲਦਰ ਜਾਟ ਭਾਈ ਜੀ ਮੈਚ ਸਮਾਪਤ ਕਰ ਦੋ ਭਾਈ ਜੀ ਜਸ ਸਿੱਧੂ ਜਹਰਾ ਬਰਦ ਦੀ ਸਿੱਧੂ ਅੱਜ ਕੱਟਣ ਵਾਲੀ ਜੇ ਕੱਟਣ ਵਾਲੀ ਚ ਸਾਲ ਕਰੀ ਨੋਟ ਕੇਂਦਰ ਵਾਲੇ ਪਾਸੇ ਜਿੱਤ ਗਈ ਹੈ ਆਓ ਜੀ ਮੇਰੀ ਬੇਨਤੀ ਹੈ ਭਰਾ ਬਣ ਕੇ ਕੱਟਣ ਵਾਲੇ ਵੀਰੇ ਕਰਾਂਗੇ ਕਰਾਂਗੇ ਫਿਰ ਬਿੱਲੇ ਜਿਸ ਕਾਰਨ ਗੋਪਾਮਾਨ ਹਾਰ ਗਿਆ ਧਿਆਨ ਕਰ ਗੋਪਾਮਾਨ ਆਓ ਜੀ ਮੇਰੀ ਬੇਨਤੀ ਹੈ ਵੀਰੇ ਪੱਟੀਆਂ ਚ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਪੱਟੀਆਂ ਸੀ ਖੇਡਿਆ ਅੱਜ ਗੋਪਾਮਾਨ ਫਰੋਸ਼ਾ ਸੀ ਦੀ ਟੀਮ ਵੀ ਪੁੱਜੇ ਬੇਨਤੀ ਹੈ ਆਓ ਜੀ ਫਰੋਸ਼ਾ ਸੀ ਵਾਲੇ ਬੰਦੇ ਆ ਗਏ ਹੈ ਅੱਜ ਦੀ ਟੀਮ ਗਰਾਊਂਡ ਕੀ ਹੈ ਜੀ ਰੈਫਰੀ ਵੀ ਆ ਗਿਆ ਬੰਦਾ ਨਹੀਂ ਬਿੱਲੇ ਕਰਾਉਂਦਾ ਧੰਨਵਾਦ ਤਾਰੇ ਪਿੰਡ ਚ ਕੌਣ ਜਿੱਤ ਗਿਆ ਸੋਨੇ ਕਿਵੇਂ ਦੇ ਕੋ ਤੇ ਜਿੱਤ ਗਏ ਰਵਿੰਦਰ ਢਿੱਲੋਂ ਸੋੜ ਕੁਮਾਰ ਉਹ ਕਿਰਪਾ ਕਰਕੇ ਆਓ ਜੀ ਆਪਣਾ ਸਨਮਾਨ ਜ਼ਰੂਰ ਪ੍ਰਾਪਤ ਕਰ ਲੈਣਗੇ ਸ਼ਹੀਦ ਭਗਤ ਸਿੰਘ ਜੀ ਸਪੋਰਟਸ ਕਲੱਬ ਉਹਨਾਂ ਦੇ ਕਲੱਬ ਦੇ ਜਿੱਤੇ ਵੀ ਨੁਮਾਇੰਦੇ ਪਹੁੰਚੇ ਆ ਤੁਹਾਨੂੰ ਬੇਨਤੀ ਆਪਣਾ ਸਨਮਾਨ ਮੇਰੀ ਬੇਨਤੀ ਹੈ ਜੀ ਉਧਰ ਸੋਨ ਕੁਮਾਰ ਭਰਾ ਸਾਡਾ ਚੰਦ ਬਾਜੇ ਵਾਲਾ ਉਹ ਬੰਦੇ ਉਹ ਬੰਦੇ ਪੰਜ ਵੱਲੋਂ ਕ੍ਰਾਸ ਕਰਦੇ ਤੇ ਹੈਲੋ 1100 ਦਿੱਤਾ ਜਾਵੇਗਾ ਲੈ ਰਾਜਪਾਲ ਟਾਸ ਕਰੋ ਆ ਕੇ ਫਿਰ ਗਾਂ ਫੇਰ ਮੈਚ ਆ ਜਾਣਾ ਆਜੋ ਭੱਜ ਕੇ ਵੀਰ ਜੀ ਭਰ ਕੇ ਹਰ ਕੇ ਵੀਰੇ ਹਰ ਕੇ ਕੱਲ ਕੇ ਹਰ ਕੇ ਬਹੁਤ ਚੋਟੀ ਦਾ ਮੇਰੇ ਬਦਰੇ ਪੇ ਦਾ ਜਾਨ ਦਾ ਜਾਨੀ ਪੁੱਜੇ ਹੋਇਆ ਭਾਈ ਜੀ ਪੰਡਿਆਰੀ ਵਾਲੇ ਮੁੰਡੇ ਟਾਸ ਕਰ ਲੈ ਬੇਨਤੀ ਹੈ ਤੁਸੀਂ ਕਰੋ ਟਾਸ ਭੱਜ ਕੇ ਨੱਪੀ ਆਓ ਗਿੱਲੀ ਬੜੋ ਇਸੇ ਤਰ੍ਹਾਂ ਕਰਾ ਟਾਸ ਕੀ ਪਵਨ ਨੇ ਬਾਲ ਕਰਨੀ ਹੈ ਪਵਨ ਫਰੀਦਕੋਟ ਵਾਲਾ ਦਿਖਾਉਣਾ ਜਦੋਂ ਮੈਚ ਵੇਖੀ ਚੱਲੋ ਉਹ ਬੰਦਾ ਕੀ ਮੈਂ ਬੜੇ ਬਿੱਲੇ ਕਰਾ ਟਾਸ ਭੱਜ ਕੇ ਐਂਡ ਮੈਚ ਲੱਗਣਾ ਚੋਟੀ ਦੇ ਲਓ ਸਾਹਮਣੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਮੇਰੇ ਮਿੱਤਰੋ ਔਰ ਚਾਚੇ ਕਹਿੰਦੇ ਵੱਡੇ ਵੱਡੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਖੇਡ ਰਹੀਆਂ ਨੇ ਇਹਦੇ ਭਰਾ ਸਾਡਾ ਸੋਨੂੰ ਆਇਆ ਕੈਨੇਡਾ ਵਾਲਾ ਉਹ ਕਹਿੰਦਾ ਵੀ ਆਪਾਂ ਕਿਤੇ ਵੀ ਖੇਡ ਦੇ ਮਾਣ ਕਰਦੇ ਹਾਂ ਸਾਡੇ ਪਿੰਡ ਦਾ ਮਾਣ ਆ ਸਾਨੂੰ ਸਾਡੇ ਭਰਾ ਦੇ ਉੱਤੇ ਬੜਾ ਮਾਣ ਹੈ ਔਰ ਵੀਰ ਕਹਿੰਦਾ ਜੇ ਕਿਤੇ ਪੰਜ ਵਾਲਾ ਕ੍ਰਾਸ ਕਰੇ ਤੇ ਆਪਾਂ ਰੁਪਇਆ 1100 ਦੇ ਦੇਵਾਂਗੇ ਉਹ ਵੱਡੇ ਮਾਣ ਹੋਣਗੇ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਅੰਦਰ ਲੈ ਟਾਸ ਹੋ ਗਈ ਬਿੱਲੇ ਕਰਾਈਏ ਮੈਂ ਸੋਨਾ ਜਲਦੀ ਦੇ ਨਾਲ ਠੀਕ ਉੱਠਦਾ ਨਾ ਭਾਈ ਸੁਨੀਲ ਕੁਮਾਰ ਜੀ ਇਤਨੀ ਟਾਸ ਹੋਈ ਆ ਨਾ ਤੁਸੀਂ ਲੈ ਕੋਈ ਹਰੀ ਨੇ ਦੱਸੋ ਕਿਹੜੀ ਫੈਲ ਲੈਣੀ ਆ ਬਹੁਤ ਬਹੁਤ ਧੰਨਵਾਦ ਹੈ ਲੈ ਜੀ ਇਧਰ ਆਓ ਫਰੋਸ ਵਾਲੇ ਬੰਦੇ ਮੇਰੇ ਤੁਹਾਡੇ ਉੱਤੇ ਜਾਦਾ ਦੋ ਆ ਵੀ ਦਾਰੇ ਕਰਾਓ ਜੀ ਇਧਰਲੇ ਪਾਸੇ ਬਿੱਲਾ ਸਾਡਾ ਭਰਾ ਪਹੁੰਚਿਆ ਹੈ ਮਨਸੂਰ ਦੇਵੇ ਵਾਲਾ ਚਰਚਾ ਦੇ ਸੱਤ ਸਮੁੰਦਰੋਂ ਪਾਰ ਹੁੰਦੇ ਆ ਔਰ ਹੈਪੀ ਦੀ ਗੱਲਬਾਤ ਮੇਰੇ ਮਿੱਤਰੋ ਬੰਨਿਆ ਸਤਾਰਾਂ ਦੇ ਵਿੱਚ ਲਾਡੀ ਕਹਿ ਰਹੇ ਵੀ ਮਨਸੂਰ ਦੇ ਟੂਰਨਾਮੈਂਟ ਜਦੋਂ ਕਰਵਾਇਆ ਤੇ ਮਾਂਡਾ ਦੇ ਮਸੁੰਡੇ ਦਾ ਸਨਮਾਨ ਆਪਾਂ 11000 ਦੀ ਨਗਦ ਰਾਸ਼ੀ ਨਾਲ ਕਰਾਂਗੇ ਉਹ ਬੱਲੇ ਧੰਨਵਾਦ ਲਾਡੀ ਕੀ ਆ ਰਿਹਾ ਜੱਟਾ ਬਹੁਤ ਵੱਡੀ ਮੁਬਾਰਕਬਾਦ ਹੈ ਉਹ ਲਾਡੀ ਬਰਾਸਪੀਆ ਲਾਈਵ ਤੇ ਭਰਾ ਮਾਨ ਭਾਈ ਬਹੁਤ ਬਹੁਤ ਧੰਨਵਾਦ ਮਾਨ ਭਾਈ ਜੀ ਬਿੱਲਾ ਜਾਂਦਾ ਵਸਦਾ ਰਹੇ ਥੈਂਕ ਯੂ ਗੱਗ ਬਰਾੜ ਹੋਰ ਵੀ ਤਰੱਕੀਆਂ ਬੱਸੇ ਭਾਈ ਕਰਖਾ ਸ਼ੇਅਰ ਬਣਾ ਖਿੱਚ ਕੇ ਜੀ ਫਤੇ ਸਹੀ ਜਲਦੀ ਜਾਂਦਾ ਲਾਈਵ ਭਾਈ ਆਪਣਾ ਬਾਬਾ ਵਾਸ ਕਮਲ ਜਾਂਦੀ ਹਰ ਸਾਲ ਬਹੁਤ ਆਇਆ ਵੀਰੇ ਆਇਆ ਟੁੱਟੀ ਆਇਆ ਦਾ ਵਾਲੀਬਾਲ ਦਾ ਔਰ ਕਬੱਡੀ ਦਾ ਟੂਰਨਾਮੈਂਟ ਹੁੰਦਾ ਜਿਹੜਾ ਅੱਜ ਟੂਰਨਾਮੈਂਟ ਹੋ ਰਿਹਾ ਵਾਲੀਬਾਲ ਦਾ ਇਹਦੇ ਵਿੱਚ ਜਿੰਨੇ ਵੀ ਸਪੈਕਟ ਮੇਰੇ ਛੋਟੇ ਭਰਾ ਨੇ ਕਲੱਬ ਦੇ ਵਿੱਚ ਇਹਨਾਂ ਵੱਲੋਂ ਇੱਕ ਅਨਾਊਂਸ ਹੈ ਕਿ ਆਪਣੇ ਟੱਬਰ ਬੱਚੇ ਦਾ ਬੱਚਾ ਬੇਸ਼ੱਕ ਉਹ ਮੈਡੀਕਲ ਆ ਨੋਨ ਮੈਡੀਕਲ ਆ ਆਰਟਸ ਹੈ 90% ਤੋਂ ਉੱਪਰ ਨੰਬਰ ਲਊਗਾ ਉਹਦਾ ਮੇਲੇ ਦੇ ਵਿੱਚ ਸਨਮਾਨ ਕੀਤਾ ਜਾਇਆ ਕਰੂਗਾ ਉਹਦਾ ਮੇਲੇ ਦੇ ਵਿੱਚ
ਸਨਮਾਨ ਕਰਨਾ ਹੈ। ਕਿਸੇ ਵੀ ਗੇਮ ਦੇ ਵਿੱਚ ਬੱਚੇ ਦਾ ਨਾਮ ਆਉਂਦਾ ਹੈ ਉਹਦਾ ਵੀ ਇਸ ਮੈਚ ਦੇ ਵਿੱਚ, ਇਹਨਾਂ ਮੈਚਾਂ ਦੇ ਵਿੱਚ, ਇਸ ਟੂਰਨਾਮੈਂਟ ਦੇ ਵਿੱਚ ਸਨਮਾਨ ਹੋਇਆ ਕਰਨਾ। ਮੇਰੇ ਛੋਟੇ ਭਰਾਵਾਂ ਦੇ ਨਾਂ ਤੇ ਇੱਕ ਵਾਰ ਤਾੜੀ ਮਾਰ ਦਿਓ ਯਾਰ। ਸੋ ਬਹੁਤ ਆਵੀ ਬਾਈ, ਜਿੱਡੀ ਵੱਡੀ ਗੱਲ ਆ ਨਾ, ਜਿੱਡੇ ਵੱਡੇ ਭਰਾਵਾਂ ਨੇ ਗੱਲ ਕਹਿ ਦਿੱਤੀ ਹੈ, ਉਵੇਂ ਤਾੜੀ ਵੱਜੀ ਨੀ ਵੀਰੇ। ਤਾੜੀ ਯਾਰ ਜ਼ੋਰਦਾਰ ਮਾਰ ਦੇਵੇ ਜੋ ਕਿੱਡੀ ਵਧੀਆ ਸੋਚਦਾ ਵੀ ਜਿਹੜਾ ਪੜ੍ਹਾਈ ਦੇ ਵਿੱਚ ਅੱਗੇ ਆਊਗਾ ਆਪਾਂ ਉਹਨਾਂ ਦਾ ਵੀ ਸਨਮਾਨ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਆ ਭਰਾਵਾ, ਵੱਡਾ ਧੰਨਵਾਦ ਹੈ ਬਾਈ। ਕੱਟਿਆਲੀ ਦੀ ਟੀਮ ਜੀ, ਰਜੇਸ਼ ਫਰੀਦਕੋਟ ਦੇ ਰਹਿੰਦੇ ਖਿਡਾਰੀ ਤੇ ਕੱਟਿਆਲੀ ਗੁਰਜਿੰਦਰ ਕੇਂਦਰਾ ਜੀ ਟੀਮਾਂ ਆ ਗਈਆਂ, ਪਲੀਜ਼ ਆਪਾਂ ਮੈਚ ਚਲਾ ਦਈਏ ਅੱਗੇ। ਗੁਰਜਿੰਦਰ ਕੇਂਦਰਾ ਜਲਦੀ ਦੇ ਨਾਲ ਜਿੱਥੇ ਬਾਲ ਸੁਣਦਾ ਹੈ ਗੁਰਜਿੰਦਰ ਕੇਂਦਰਾ ਆ ਕੇ ਸਾਡਾ ਵੀਰ ਮੈਚ ਚਲਾ ਦੇ। ਬੇਨਤੀ ਹੈ ਮੇਰੀ ਗੁਰਜਿੰਦਰ ਕੇਂਦਰੇ ਨੂੰ, ਨੱਥੂ ਵਾਲੀਆ ਹਣੀ ਜਿੱਥੇ ਬਾਲ ਸੁਣਦਾ ਮੈਂ ਸੰਪਰਕ ਕਰੇ ਹਣੀ ਨੱਥੂ ਵਾਲਾ ਗਰਬੀ, ਕਿਉਂਕਿ ਸ਼ੁਰੂ ਤੋਂ ਹਾਂਜੀ ਹਾਂਜੀ ਧੰਨਵਾਦ ਧੰਨਵਾਦ ਜੀ। ਕਰਿਓ ਮੁੰਡੇ ਸ਼ੇਰ ਖਿੱਚ ਕੇ ਬਾਈ, ਹਵਾ ਵਾਲਾ ਪੰਪ ਉਹ ਪਿਆ ਬਿੱਲੇ ਬੰਦਾ ਭੇਜ, ਉਹ ਪਿਆ ਵਾਲਾ ਪੰਪ ਕਰਿਓ ਕਰਿਓ ਸ਼ੇਅਰ ਕਰਿਓ ਮੁੰਡੇ। ਰਜਿੰਦਰ ਕੇਂਦਰਾ ਜੀ ਆ ਜਾਓ, ਮੈਚ ਚਲਾ ਦਈਏ ਆਪਾਂ ਜਲਦੀ ਦੇ ਨਾਲ, ਨੱਪਿਓ ਨੱਪਿਓ ਕੰਮ ਨੂੰ ਬਾਈ। ਰਜੇਸ਼ ਫਰੀਦਕੋਟ ਕਿੱਥੇ ਆਏ ਆਓ ਜੀ ਜਲਦੀ ਦੇ ਨਾਲ, ਜੋਬੀ ਕਾਸਮ ਪੱਟੀ ਰਜੇਸ਼ ਫਰੀਦਕੋਟ ਆ ਜਾਓ ਭਰਾ ਬਣ ਕੇ, ਮੈਚ ਬਹੁਤ ਜ਼ਿਆਦਾ ਆਪਣੇ ਕੋਲੇ ਜਲਦੀ ਦੇ ਨਾਲ। ਚਾਰ ਦਾ ਮੈਚ ਚੱਲਿਆ ਨੀ ਜੀ, ਇਹਨੇ ਮੈਚ ਚਲਾਈਏ ਚਾਰ ਦਾ, ਫਿਰ ਜੇਤੂ ਦਾ ਮੈਚ ਆ ਜਾਣਾ, ਚਲਾ ਦਈਏ ਮੈਚ ਜਲਦੀ ਦੇ ਨਾਲ। ਚਾਰ ਨੰਬਰ ਗਰਾਊਂਡ ਮੇਰੇ ਕੀ ਚੱਕਰ ਹੈ ਚਾਰ ਚ ਪੰਪ ਆ ਗਿਆ ਪੰਪ ਓਕੇ ਜੀ। ਹੈਲੋ ਬੂਟੇ ਰਾਜ ਜੀ, ਮਰਾੜੀ ਕਿੱਥੇ ਮਰਾੜੀ ਕਿੱਥੇ ਮਰਾੜੀ ਉਧਰ ਖੜੇ ਮੈਂ ਤੁਹਾਨੂੰ ਦੱਸਦਾ ਉਧਰ ਮਰਾੜੀ ਦਾ ਰਾਜਦੀਪ ਲੋੜਵੰਦ ਦਾ ਮੁੰਡੇ। ਹਾਂਜੀ ਬਾਈ ਹਾਂਜੀ ਹਾਂਜੀ ਬਾਈ ਬਾਈ ਹਾਂਜੀ ਹਾਂਜੀ ਮਿੰਦਰਪਾਲ ਜੀ ਮਿੰਦਰਪਾਲ ਜੀ 100 ਰੁਪਇਆ ਕਿਹਦੇ ਲਈ ਭੇਜਿਆ ਜੀ ਦੱਸੋ ਮੇਰਾ ਜਿਹਾ ਮਾੜਾ ਜਿਹਾ ਬਾਈ ਜੀ। ਮਿੰਦਰਪਾਲ ਜੀ ਰਾਣਾ ਪਿੰਡ ਵਾਲੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਜ਼ਰੂਰ ਦੱਸੋ ਮੇਰੇ ਬਾਈ। ਉਧਰ ਬਲਰਾਜ ਬੱਲੀ ਪੋਣੀ ਵਾਲਾ ਵੱਡਾ ਭਰਾ ਬਹੁਤ ਧੰਨਵਾਦ, ਕੈਨੇਡਾ ਤੋਂ ਵੀ ਲੈ ਕੇ ਆਇਆ ਬੜਾ ਧੰਨਵਾਦ ਕਰਾਂਗੇ ਸਾਡੇ ਵੀਰ ਦਾ। ਬਲਰਾਜ ਬੱਲੀ ਪੋਣੀ ਆ
ਪਵਨਾ ਫਰੀਦਕੋਟ ਆ ਜਾਏਗੀ ਇੱਧਰ, ਇੱਥੇ ਬਾਤ ਸੁਣਦਾ ਹੈਲੀਕਾਪਟਰ ਗਰਾਊਂਡ ਚ ਮੈਚ ਹੈ ਪਵਨ ਫਰੀਦਕੋਟ ਨਾਲ ਹੀ ਉੱਧਰ ਸੋਨੂ ਵਾਲਾ ਰਵੀ ਬੀਲਾ ਬਾਈ ਕਿੱਦਾਂ ਦੇ ਪੰਜ ਬਾਲ ਰਵੀ ਬੀਲਾ ਕੀ ਆ ਨਾ ਜੱਟਾ ਰੁਪਈਆ 1100 ਦਿੱਤਾ ਡੋਂਟ ਵਰੀ ਡੋਂਟ ਵਰੀ ਰਵੀ ਟੂਰਨਾਮੈਂਟ ਦੇ ਨਾਲ ਚੱਲਾ ਜੱਟਾ ਚੰਦਬਾਦ ਵਾਲੇ ਕਿੱਦਾਂ ਟੂਰਨਾਮੈਂਟ ਵਾਧੂ ਰੋਸ ਹੁੰਦਾ 1100 ਦੀ ਨਗਦ ਰਾਸ਼ੀ ਟੂਰਨਾਮੈਂਟ ਦੀ ਚਿੰਤਾ ਨਾ ਕਰ ਜੱਟਾ ਪੰਜ ਬਾਲਾਂ ਕ੍ਰਾਸ ਕਰ ਦੇਵੇ ਰਵਿੰਦਰ ਪੁੱਤਰ ਬਾਬਾ ਅਵਤਾਰ ਸਿੰਘ ਜੀ ਵਿਧੀ ਚੰਦ ਵਾਲੇ ਵਾਲੀਬਾਲ ਦਾ ਉਹ ਦਿੱਤਾ ਜਾਊਗਾ ਹਾਂਜੀ ਤੇ ਦੂਸਰਾ ਇਨਾਮ ਸਵਰਗਵਾਸ ਸਰਦਾਰ ਸ਼ਿੰਦਰ ਸਿੰਘ ਜੀ ਸਰਪੰਚ ਉਹਨਾਂ ਦੇ ਪਰਿਵਾਰ ਵੱਲੋਂ ਔਰ ਪ੍ਰੀਤ ਸਿੰਘਾਂ ਪਰ ਵੱਲੋਂ ਦਿੱਤਾ ਜਾਊਗਾ ਇਹ ਦੂਜਾ ਇਨਾਮ ਆ ਜਿਹੜਾ ਵਾਲੀਬਾਲ ਦਾ ਔਰ 51,000 ਅਗਲੇ ਜਿਹੜੇ ਟੂਰਨਾਮੈਂਟ ਦੇ ਵਿੱਚ ਪੀਤਾ ਸਰਾਂ ਸਾਡਾ ਛੋਟਾ ਵੀਰ ਹੈ ਇਹ ਬਹੁਤ ਮਿਹਨਤ ਕਰਦਾ ਇਸ ਕਲੱਬ ਦੇ ਵਿੱਚ 52,000 ਉਹਦੇ ਵੱਲੋਂ ਦਿੱਤਾ ਜਾਊਗਾ ਔਰ 21,000 ਦੋਵਾਂ ਭਰਾਵਾਂ ਵੱਲੋਂ ਬੇਅੰਤ ਭਾਊ ਤੇ ਯੋਧੇ ਭੁੱਲਰ ਵੱਲੋਂ 21,000 ਦਿੱਤਾ ਜਾਊਗਾ ਸੁੱਖ ਸਰਾਂ ਇਹ ਤਿੰਨ ਭਰਾ ਨੇ ਬੇਅੰਤ ਭਾਊ ਯੋਧਾ ਭੁੱਲਰ ਤੇ ਸੁੱਖ ਸਰਾਂ ਇਹਨਾਂ ਵੱਲੋਂ 21,000 ਦਿੱਤਾ ਜਾਊਗਾ ਕਾਲੇ ਦਾ ਜ਼ਰੂਰ ਚੰਗਾ ਜ਼ਰੂਰ ਜ਼ਰੂਰ ਰੱਖੇ ਬੂਟੇ ਨੂੰ ਕਹਿੰਦੇ ਕਹਿੰਦੇ ਆਪਾਂ ਵੇਟ ਕਰਿਓ ਮਾੜਾ ਜਾ ਮੇਰੇ ਸੋਹਣੇ ਵੀਰ ਰਵੀ ਬੀਲਾ ਬਹੁਤ ਬਹੁਤ ਧੰਨਵਾਦ ਰਵੀ ਬਾਈ ਵੱਡੇ ਯੋਗਦਾਨ ਸਾਨੂੰ ਅੱਜ ਦੇ ਵੱਡੇ ਕੈਂਪ ਦੇ ਲਈ ਹੈ ਸਾਡੇ ਬਹੁਤ ਸਤਿਕਾਰ ਦੇ ਯੋਗ ਛਿੱਤਰ ਸਰਪੰਚ ਦੀ ਵੱਲੋਂ ਹੈ ਬਹੁਤ ਬਹੁਤ ਮੈਂ ਧੰਨਵਾਦ ਕਰਾਂਗਾ ਉਹਨਾਂ ਦੀ ਵੀ ਬਹੁਤ ਵੱਡੀ ਹਾਜ਼ਰੀ ਬੜਾ ਵੱਡਾ ਯੋਗਦਾਨ ਅੱਜ ਦੇ ਵੱਡੇ ਕੰਮ ਦੇ ਲਈ ਰਿਹਾ ਹੈ ਛਿੱਤਰ ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ ਹਾਂਜੀ ਲੱਕੀ ਜੀ ਬਾਈ ਬਨਿਆਰੀ ਆਈ ਹੈ ਜੀ ਆਈ ਹੈ ਸਾਡਾ ਚੇ ਪਾੜ ਬੋਲੀ ਵਿੱਕੀ ਦਾਦੀ ਵੀਰ ਕਿੱਦਾਂ ਚੰਦਵਾਦ ਵਾਲਾ ਗੋਪੀ ਤੋਂ ਜਿੰਨੇ ਵੀ ਪਾੜ ਜੁੜਦਾ ਹੈ ਤੇ ਉਹਨੇ 100 ਜੇ ਗੋਪੀ ਤੋਂ ਲੈ ਲੈਂਦਾ ਤਾਂ ਵੀ 100 ਦੇ ਨਾਲ ਵੱਡੇ ਮਾਨ ਕੀਤੇ ਦੱਸ ਨੋ ਜੀ ਮਨਸੂਰ ਦੇ ਨਾਲ ਪਾੜਾ ਚੁੱਕਿਆ ਦੇ 9 ਪਾੜਾ ਕੈਮਰੇ ਸਾਹਮਣੇ ਟਿਕਾਣੇ ਆਪੀ ਬਰਾੜ ਮੇਮੇ ਦੇ ਉਧਰ 10 ਦੇ ਪਰ 9 ਆਪਾਂ ਸਨਮਾਨ ਦੇਵਾਂਗੇ ਬਾਤਾਂ ਪਿੰਡ ਦੇ ਬਸੁੱਤੇ ਹਾਂ ਲੱਖੇ ਵੇਟ ਕਰੀ ਮਾੜਾ ਮੇਰਾ ਵੀਰ ਸੁਣਾ ਉਧਰ 10 ਦੇ ਪਰ 9 ਇੱਧਰ ਇੱਕ ਮਿੰਟ ਪਲੀਜ਼ ਸੌਰੀ ਬਾਈ ਮੈਂ ਚਲਾਉ ਤਿੰਨ ਚ ਸਿੱਧੂ ਸਲੇਮ ਸਾਹਿਬ ਜੀ ਸਿੱਧੂ ਆ ਗਏ ਮਹਿੰਦਰ ਬਾਈ ਬੰਦਾ ਜਲਦੀ ਦੇ ਨਾਲ ਰਾਣਾ ਪਿੰਡ ਵਾਲਿਓ 100 ਰੁਪਿਆ ਆਇਆ ਮੈਨੂੰ ਕਿਹਦੇ ਲਈ ਭੇਜਿਆ ਦੱਸੋ ਬਾਈ ਜੀ ਰਾਣਾ ਪਿੰਡ ਮਹਿੰਦਰ ਬਾਈ ਸਾਡੇ ਰਾਣਾ ਪਿੰਡ ਵਾਲੇ ਜ਼ਰੂਰ ਦੱਸਿਓ ਕਿਹਦੇ ਲਈ ਭੇਜਿਆ ਸਾਡੇ ਬਾਈ ਗੱਤ ਪੰਚਾਇਤ ਮੈਂਬਰ ਨੇ ਸਾਡੇ ਇਸ ਏਰੀਏ ਦੇ ਉਹਨਾਂ ਨੇ ਅੱਜ ਜੂਸ ਦਾ ਲੰਗਰ ਲਾਇਆ ਸੀ ਸੰਗਤਾਂ ਵਾਸਤੇ ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਜਾਨੀ ਜ਼ਰੂਰ ਲੈ ਜਾਓ ਉਹਨਾਂ ਨੇ ਅੱਜ ਸੰਗਤਾਂ ਵਾਸਤੇ ਜੂਸ ਦਾ ਲੰਗਰ ਲਾਇਆ ਸੀ ਉਹਨਾਂ ਨੂੰ ਬਾਬਾ ਅਵਤਾਰ ਸਿੰਘ
ਮਹਿੰਦਰਪਾਲ ਜੀ ਰਾਣਾ ਤੋਂ ਪਟਾਕੇ ਜਿਹੜਾ 25,000 ਹੋਣਾ 15 ਤੋਂ ਸੋ ਸਾਡੇ ਅਰਸ਼ ਮਨੀਲਾ ਤੇ ਰਾਜਾ ਸਰਾ ਇਹਨਾਂ ਵੱਲੋਂ 11,000 ਬਿਆੰਤ ਪਾਊ ਯੋਧਾ ਪਾਊ ਦੋਵੇਂ ਭਰਾ ਦੇ 11,000 ਰਾਜ ਭਾਗ ਫਲਾ 400 ਗੁਰਮੇਲ ਸਰਾ 5,500 ਸਵਰਗਵਾਸ 13 ਦੇ ਪਰਿਵਾਰ ਵੱਲੋਂ 5,500 ਅਮਰੀਕ ਸੰਧੂ USA 5,500 ਬਲਜੀਤ ਸਿੰਘ ਜੀ ਫੌਜੀ 5,500 ਔਰ ਸਰਦਾਰ ਗੁਰਦੇਵ ਸਿੰਘ ਜੀ ਕੈਨੇਡਾ 5,500 ਸੰਦੀਪ ਆਸਟ੍ਰੇਲੀਆ ਦੀਪਾ ਸਰਾ 5,500 ਔਰ ਸਰਦਾਰ ਬਲਦੇਵ ਸਿੰਘ ਜੀ ਠੇਕੇਦਾਰ 5,500 ਗੁਰਭੇਜ ਸਰਾ ਸਾਡਾ ਛੋਟਾ ਵੀਰ 5,500 ਜਗਦੀਪ ਪੁੱਤਰ ਹਰਮਨ ਬਰਾੜ ਕੈਨੇਡਾ 3,500 ਚੋਟੀ ਦੇ ਐਮ ਐਚ ਤੋਂ ਬਾਅਦ ਕੁਆਟਰ ਚੱਲ ਪੈਣੇ ਆ ਸਰਾਈ ਹੋਣਾ ਜਮਾ ਸਾਡੇ ਕੁਆਟਰ ਚੱਲ ਪਣੇ ਆ ਮੈਚ ਬਾਅਦ 2100 ਪਾਲ ਸਿੰਘ ਸਰਾ 2100 ਗੋਰਾ ਗਿੱਲ ਕਾਲਾ ਗਿੱਲ 1500 ਟਿੱਡਾ ਕੈਨੇਡਾ 1500 ਲਵ ਸਰਾ 1500 ਸੁਖਦੇਵ ਕੈਨੇਡਾ 1500 ਸੰਦੀਪ ਰਾਜਦੀਪ ਕੁਈਆਂ ਵਾਲੇ ਦਾ ਮੈਚ ਵੀਰੇ ਇੱਕ ਮਿੰਟ ਯਾਰ ਰਾਜਦੀਪ ਕਿਹੜੀ ਚੀਜ਼ ਹੈ ਵੱਡਾ ਵੀਰ 1100 ਇੱਕ ਮਿੰਟ ਰਾਜਦੀਪ ਕੁਆਟਰ ਚ ਰਾਜਦੀਪ ਅਗਲੇ ਰਾਊਂਡ ਚ ਪਹੁੰਚ ਗਿਆ ਬਾਈ ਗੋਡਿਆਂ ਦੀ ਟੀਮ ਚ ਰਾਜਦੀਪ ਕੁਈਆਂ ਵਾਲਾ ਤੇ ਵੀਰ ਅਗਲੇ ਰਾਊਂਡ ਚ ਪਹੁੰਚ ਗਿਆ ਦੀਪ ਜਲਦਾਰ ਬਹੁਤ ਧੰਨਵਾਦ ਦੀਪੂ ਸਰਾ 1100 ਦੀਪ ਗੰਗਾ ਨਗਰੀਆ ਟੁੱਡੀ ਆਇਆ ਬਾਈ ਕਰਨ ਚੌਧਰੀ ਮੰਨੂ ਦਾ ਮੈਚ ਕਰਦੇ ਅਪਡੇਟ ਸੁਖਜਿੰਦਰ ਗਿੱਲ 1100 ਔਰ ਰਜਿੰਦਰ ਕੁਮਾਰ ਜੀ ਕੁਆਟਰ ਪਹੁੰਚ ਗਿਆ ਰਾਜਦੀਪ ਭਰਾ ਮੇਰੇ ਗੁਰਜੀਵਨ ਸਰਗੜ ਬਹੁਤ ਧੰਨਵਾਦ ਥੈਂਕ ਯੂ ਰਾਮਜੋਤ ਸਰਾ ਗੋਰਾ ਬਰਾੜ ਸਕੋਰ ਮੇਰੇ ਦੱਸਦੇ ਆ ਇੱਕ ਮਿੰਟ ਕਰਨ ਚੌਧਰੀ ਉਧਰ ਚੰਦ ਵੱਜ ਵਾਲਾ ਨੱਪੀਆਂ ਦਾ ਕਿੱਲੀ ਨਾਲ ਚੁੱਕੇ ਵਾਲੇ ਪਿੰਡੇ ਹੋਰੀ ਤੇ ਵੀਰ ਸੰਧੂ ਧੰਨਵਾਦ ਸਿਰਾ ਵੀਰੇ ਹਾਂਜੀ ਹਾਂਜੀ ਬਲਰਾਮ ਬਰਾੜ ਬਾਬਾ ਧੰਨਵਾਦ ਬਲਰਾਮ ਭਾਈ ਕਮਲਜੀਤ ਸਰਾ ਜੋਗਰ ਸਰਾ ਮਨਜੋਤ ਸਰਾ
ਬਹੁਤ ਵੱਡੀ ਗੱਲ ਬਣ ਜਾਂਦੀ ਹੈ ਸਾਡੇ ਬਹੁਤ ਸਰਕਾਰ ਦੇ ਜੋ ਨੇ ਬਾਈ ਚੰਦਾ ਢਿੱਲੋਂ ਜੀ ਕੈਨੇਡਾ ਨਾਲ ਜੋਗੀ ਢਿੱਲੋਂ ਜੀ ਔਰ ਜਥੇਦਾਰ ਸੁਰਸੰਗੀਆਂ ਜਿੰਨਾ ਵੀ ਟੂਰਨਾਮੈਂਟ ਹੋਇਆ ਕਰੇਗਾ ਜਿੰਨੇ ਵੀ ਟੂਰਨਾਮੈਂਟ ਹੋਣਗੇ ਅੱਗੇ ਤੇ ਜਿੰਨਾ ਵੀ ਕਲੱਬ ਵਾਲੇ ਪ੍ਰਾਈਜ਼ ਰੱਖਿਆ ਕਰਨਗੇ ਬਾਈ ਜੀ ਹਰ ਵਾਰ ਪਹਿਲਾ ਪ੍ਰਾਈਜ਼ ਚੰਦਾ ਢਿੱਲੋਂ ਕੈਨੇਡਾ ਗੋਪੀ ਢਿੱਲੋਂ ਔਰ ਜਥੇਦਾਰ ਸੁਰਸੰਗੀਆਂ ਵੱਲੋਂ ਦਿੱਤਾ ਜਾਇਆ ਕਰੂਗਾ ਇੱਕ ਵਾਰੀ ਤਾੜੀ ਮਾਰਦੇ ਆ ਜ਼ੋਰਦਾਰ ਔਰ ਜਿੰਨੇ ਵੀ ਟੂਰਨਾਮੈਂਟ ਹੋਣ ਜਾਣ ਵਾਲੇ ਟਾਈਮ ਦੇ ਵਿੱਚ ਤੇ ਭਰਾ ਸਾਡੇ ਕਹਿੰਦੇ ਵੀ ਆਪਾਂ ਪਹਿਲਾ ਪ੍ਰਾਈਜ਼ ਲੈ ਕਰਨਾ ਜਿੰਨਾ ਵੀ ਸਾਡੇ ਕਲੱਬ ਵਾਲੇ ਭਰਾ ਰੱਖਿਆ ਕਰਨਗੇ ਜੀ ਚਾਹੀਦਾ ਕਹਿੰਦੇ ਦਾਨ ਕਰਨ ਦੇ ਲਈ ਰੁੱਡੀ ਦੇ ਮੈਚ ਦੇ ਕੁਆਟਰ ਤੱਕ ਪਹੁੰਚਦਾ ਰਹਿੰਦਾ ਯੂਕੇ ਦੇ ਵਿੱਚ ਕੁਆਟਰ ਤੇ ਰੁੱਡੀ ਵੇਟ ਕਰਿਓ 200 ਸੀ ਵਾਲੇ ਜਿੱਤ ਗਏ ਤੇ ਜਿਹੜਾ ਮੁੰਡਾ ਮੈਚ ਦੇ ਧੰਨਵਾਦ ਧੰਨਵਾਦ ਨਾਲ ਮਾਰ ਦੱਸਦਾ ਜੀ ਕਰਦਾ ਕਰਦਾ ਸ਼ੇਰ ਮੁੰਡਾ ਫੜ ਕੇ ਨੱਪਿਓ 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 ਕਿੱਲੀ ਐਨ ਸਿਰਾ ਹੋਇਆ ਪਿਆ ਜਮਾ ਐਂਡ ਮੈਚ ਚੋਟੀ ਦਾ ਅਗਲਾ ਮੈਚ ਕੁਆਟਰ ਦੀਆਂ ਡਰਾਈਆਂ ਪੈਣ ਲੱਗੀਆਂ ਵੀਰੇ ਕੁਆਟਰ ਮੈਚ ਬੜੇ ਤਗੜੇ ਲੱਗਣੇ ਆ ਬਾਬਾ ਦੀਪ ਸਿੰਘ ਬੜੇ ਤਗੜੇ ਕੁਆਟਰ ਲੱਗਣੇ ਦੇਖੀ ਚੱਲਿਓ ਰਾਜ ਬੱਲ ਵਰਗੇ ਰਾਜ ਆ ਮੈਚ ਥੋੜੇ ਪਾਣੀ ਬਾਕੀ ਆ ਫਿਰ ਗੱਲਾਂ ਕੁਆਟਰ ਤੇ ਸੈਮੀ ਦੀਆਂ ਹੋਣਗੀਆਂ ਡਾਂਗ ਵੇਖੋ ਖੜਕਦੀ ਆਪਾਂ ਜੀ ਆਇਆਂ ਡਾਂਗ ਵੇਖੋ ਖੜਕਦੀ ਸੁੱਖ ਆਇਆ ਬਾਜਾ ਬੱਲੀਏ ਮੇਰਾ ਵੀਰ ਬਲ ਕਿਰਪਾ ਕੀਤੇ ਨੂੰ ਸੱਤ ਦਾ ਸੁੱਖ ਨੂੰ ਕੰਮ ਵੱਧਦਾ ਥੋੜੇ ਜਿਹੇ ਕੀਤੇ ਕੀਤੇ ਕਹਿਣਾ ਅੱਜ ਮੈਂ ਰਾਜੂ ਬਣ ਗਿਆ ਇੱਕ ਇਹਨਾਂ ਦਾ ਦਰਜੀ ਆ ਜਾਓ ਬਈ ਮੇਰੀ ਬੇਨਤੀ ਹੈ ਨਾਲ ਇੱਕ ਇਹਨਾਂ ਨੂੰ ਲਾਈਵ ਵਾਲਾ ਇੱਕ ਨੰਬਰ ਗਰਾਊਂਡ ਦੇ ਵਿੱਚ ਆਊਗਾ ਗਗਨ ਐ ਜੀ ਮਤਲਬ ਸਾਡੇ ਬਾਈ ਹੈਪੀ ਬਾਲਾ ਔਰ ਅੰਗਰੇਜ਼ ਸ਼ਕੀ ਪੀ ਵਾਲੇ ਉਹ ਵੀ ਥੋੜੇ ਸਮੇਂ ਚ ਸਾਡੇ ਪਿੰਡ ਦੇ ਵਿੱਚ ਪਹੁੰਚ ਰਹੇ ਨੇ ਧੰਨਵਾਦ ਤੇ ਵੀਰ ਸਿੱਧੂ ਕਹਿੰਦੀ ਹੈ ਸਾਡੇ ਛੋਟੇ ਨੇ ਉਹਨਾਂ ਵੱਲੋਂ ਬੇਨਤੀ ਹੈ ਉਹਨਾਂ ਦੇ ਕਹਿਣੇ ਤੇ ਆ ਰਹੇ ਨੇ ਹੈਪੀ ਮੰਗਾ ਤੇ ਅੰਗਰੇਜ਼ ਸ਼ਕੀ ਪੀ ਵਾਲੇ ਜਥੇਦਾਰ ਮੇਲਾ ਸਿੰਘ ਜੀ ਉਹਨਾਂ ਵੱਲੋਂ ਸੋ ਬਹੁਤ ਬਹੁਤ ਧੰਨਵਾਦ ਸਾਰੇ ਕਮੇਟੀ ਮੈਂਬਰਾਂ ਦਾ ਬਹੁਤ ਵੱਡਾ ਜਿਹੜਾ 9-15 ਜੀ ਇੱਧਰ 9-15 9-15 9 ਬਲਾਰ ਮੇਮੇ ਦੇ 15 ਚੁੱਗਿਆਂ ਦੇ 9-15 ਵਿੱਕੀ ਰਾਜੂ ਸਰਪੰਚ ਸਾਡਾ ਬਾਈ ਧੂੜਕੁੱਟ 15 ਨੂੰ ਚੇਂਜ ਰਾਜੂ ਸਰਪੰਚ ਧੂੜਕੁੱਟ ਪਲਸ ਦਾ ਭਰਾ 15 ਨੂੰ ਚੇਂਜ ਆ ਜੀ ਬਾਈ ਅਗਲਾ ਮੈਚ ਆ ਕੁਆਟਰ ਇੱਥੇ ਗੁਰਲਾਲ ਬਾਲਾ ਔਰ ਸਾਡਾ ਰਾਜੂ ਭਰਾ ਸਾਰਿਆਂ ਨੂੰ ਬਹੁਤ ਸਾਰਾ ਮਾੜਾ ਸੁਭਾਅ ਪਹੁੰਚ ਰਹੇ ਨੇ ਉਹ ਵੀ ਥੋੜੇ ਸਮੇਂ ਤੱਕ ਸਾਡੇ ਵਿੱਚ ਸੋ ਥੈਂਕ ਯੂ ਬਣੇ ਗਾਲ ਉਧਰ ਸੁਣੋ ਚੰਦ ਵਾਜਾ ਕੈਨੇਡਾ ਇੱਕ ਟੱਪਾ ਪਾ ਦੇਵੇ ਇੱਕ ਚੰਦ ਵਾਜਾ ਕਿੱਦਾਂ ਤਾਂ ਵੀ ਵਾਰ ਸਾਹਿਬ ਬਾਅਦ 1100 ਕੀਤੇ ਜਾਣਗੇ ਕੀਤੇ ਇੱਕ ਦਿਨ ਆ ਜਾਓ ਵੀਰੇ ਵੀ ਗਰਾਊਂਡ ਲੱਗ ਜਾਣਗੇ ਆਪਣੇ ਕੋਲ ਕੋਈ ਵੀ ਇੱਕ ਕਮੇਟੀ ਨਾ ਕੋਈ ਚਾਹੇ ਹੋ ਜਾ ਜਰਜੀ ਢਿੱਲੋਂ ਕੀ ਹਾਲ ਵੀਰੇ ਜਿੱਤੂ ਟੀਮ ਵੀਰੇ ਉਹਨਾਂ ਦਾ ਇੱਕ ਜਰਜੀ ਢਿੱਲੋਂ ਬਹੁਤ ਬਹੁਤ ਧੰਨਵਾਦ ਬਹੁਤੇ ਹਰਾਜ ਤਰਸੇਮ ਗੰਗਾ ਨਗਰ ਦੇ ਟਿੱਗਰਾਂ ਦੀ ਕਿਸੇ ਨਾ ਪਹਿਲਾਂ ਦਿਨ ਜਦਾਰੇ ਬਾਈ ਜੀ ਜੀ ਓਕੇ ਜੀ ਤੇ ਚਾਰ ਮੈਚ ਚੱਲਦੇ ਆ ਚੱਲ ਰਹੇ ਇਹਨਾਂ ਦੀਆਂ ਜੇਤੂ ਟੀਮਾਂ ਨੇ ਔਰ ਮੈਂ ਬੇਨਤੀ ਕਰਾਂਗਾ ਕੋਈ ਵੀਰ ਆਉਣਾ ਚਾਹੁੰਦਾ ਤੇ ਆ ਸਕਦਾ ਸਟੇਜ ਤੋਂ ਸਾਹਮਣੇ ਡਾਂਗਾ ਗੱਡੀਆਂ ਜਾ ਰਹੀਆਂ ਨੇ ਬੋਡੇ ਹਰਾਜ ਕਿੰਗਰਾ ਇੱਕ ਟੀਮ ਹੋਰ ਕਿਹੜੀ ਸੀ ਕਿਸੇ ਦੀ ਨੰਬਰ ਨਾ ਚੱਕ ਬੰਦਾ ਨਹੀਂ ਕੋਈ ਹੋ ਸਕਦਾ ਹੈ ਨੰਬਰ ਆ ਗਿਆ ਸੱਚਕ ਡੁੱਡੀ ਬੋਡੇ ਹਰਾਜ ਤੇ ਕਿੰਗਰਾ ਚਾਰ ਟੀਮਾਂ ਤੇ ਚਾਰ ਮੈਚ ਚੱਲੀ ਜਾਂਦੇ ਆ ਕੁਆਟਰ ਦੀਆਂ ਡਾਂਗਾ ਪੈਣ ਲੱਗੀਆਂ
ਤੇ ਪਟਾਕੇ ਵੇਖੋ ਪੈਂਦੇ ਮੈਚ ਬਹੁਤ ਤਕੜੇ ਲੱਗਣੇ ਆ। ਗੁਰਵੀਰ ਸਰਾਂ ਚਰਨੀ ਢਿੱਲੋਂ ਵਧੀਆ ਵਧੀਆ ਵੀਰੇ ਚਰਨੀ ਢਿੱਲੋਂ ਆਪਣੇ ਪਿੰਡ ਨਹੀਂ ਨਹੀਂ ਆਪਣੇ ਪਿੰਡ ਦਾ ਟੂਰਨਾਮੈਂਟ ਨੀ ਸੁੱਖ ਜਾਂ ਪੀਤਾ ਵੀਰ ਬਣ ਕੇ ਕਿਰਨਾਂ ਦਾ ਮਰਜ਼ੀ ਹੈ। ਚਰਨਜੀਤ ਢਿੱਲੋਂ ਤੇਰਾ ਕਿਹੜਾ ਪਿੰਡ ਆ ਵੀਰੇ? ਚਰਨਜੀਤ ਤੇਰਾ ਕਿਹੜਾ ਪਿੰਡ ਆ ਬਾਈ? ਗੁਰਵੀਰ ਹਾਂਜੀ ਹਾਂਜੀ ਵੀਰੇ ਦੀਪ ਗੰਗਾ ਨਗਰੀ ਆ। ਗੰਗਾ ਨਗਰ ਦੀ ਵੀਰੇ ਟਾਈਆਂ ਪੈਣ ਲੱਗੀਆਂ ਗੱਤੇ ਵੀਰ ਸਰਾਂ 62 ਜੋੜ ਕੇ ਮੁੰਡੇ ਉਹ 92 ਵਾਲੇ ਨੇ 10ਵਾਂ ਨੰਬਰ ਜੋੜਤਾ ਮੇਰੇ ਖਿਆਲ ਚ 10-11 ਹੋ ਗਏ ਇੱਧਰ 10-11 ਉਧਰ ਕੁਆਟਰ ਦੀਆਂ ਟਾਈਆਂ ਐਂਡ ਹੀ ਹੋਣਾ ਬਾਈ ਜੀ। ਜੇਤੂ ਟੀਮਾਂ ਨੂੰ ਸਾਡੀ ਲਾਸਟ ਕਾਲ ਹੈ ਜੀ। ਹੈਲੋ ਕਿੰਗ 12-11 ਨਹੀਂ ਨਹੀਂ 11 ਹੋ ਗਏ 10-15 ਯਾਰ ਪੁਆਇੰਟ 2 ਲੱਗੇ ਕੇ ਹੁਣ ਪਰ 10-10 ਕਿਵੇਂ 10-15 ਗੁਰਪ੍ਰੀਤ ਹਾਂਜੀ ਹਾਂਜੀ ਧੰਨਵਾਦ ਵੀਰੇ ਥੈਂਕ ਯੂ ਜਿਹੜੇ ਭਰਾ ਲਾਈਵ ਤੇ ਬਹੁਤ ਧੰਨਵਾਦ ਸ਼ੁਕਰੀਆ। ਸੀਪੇ ਢਿੱਲੋਂ ਵਧੀਆ ਵਧੀਆ ਸੀਪੇ ਕੀ ਹਾਲ ਚਾਲ ਹੈ? ਬੱਲੀ ਗਿੱਲ ਕੈਨੇਡਾ ਜੀ ਕੀ ਹਾਲ ਚਾਲ? ਬੱਲੀ ਬਾਈ ਬਲਰਾਜ ਬੱਲੀ ਗਿੱਲ ਬੱਲੀ ਬਾਈ ਸੋਰੀ ਬੱਲੀ ਕੈਨੇਡਾ ਬਾਈ ਬਹੁਤ ਬਹੁਤ ਧੰਨਵਾਦ। 10-15 ਇੱਧਰ 10 ਪੁਆਇੰਟ ਜੱਸੂ ਦੀ ਟੀਮ ਦੇ ਵਿਰਾਟ ਮੇਮੇ ਦੇ ਉੱਧਰ ਚੁੱਕਿਆ ਵਾਲੇ ਉੱਧਰ 15 ਪੁਆਇੰਟ 10-15 ਬਹੁਤ ਬਹੁਤ ਧੰਨਵਾਦ। ਮੈਚ ਇਸ ਤੋਂ ਬਾਅਦ ਕੁਆਟਰ ਖੇਡੇ ਜਾਣੇ ਆ ਤੇ ਕੁਆਟਰ ਦੇ ਵਿੱਚ ਨਿਕਲਣੀ ਨਿਰੀ ਅੱਗ ਉਹ ਬੱਲੇ 15 ਦਾ ਚੇਂਜ 15 ਦਾ ਚੇਂਜ ਆ ਬਾਈ ਸਰਵਤ ਚੁੱਗਣਾ ਦੀ ਥੈਂਕ ਯੂ ਬੱਲੀ ਕੈਨੇਡਾ ਜੀ ਬਹੁਤ ਬਹੁਤ ਧੰਨਵਾਦ। ਗੁਰਦੀਪ ਭਾਈ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਗੁਰਦੀਪ ਭਾਈ। ਔਰ ਜਿਹੜਾ ਚੁੱਕੇ ਤੇ ਬਲਾਟ ਦੇ ਵਿੱਚੋਂ ਜੇਤੂ ਰਹੇਗਾ ਉਹਦਾ ਅੱਗੇ ਮੈਚ ਆ ਕਦੇ ਗੰਗਾ ਨਗਰ ਦੀ ਟੀਮ ਦੇ ਨਾਲ। ਜਿਹੜਾ ਚੁੱਕੇ ਤੇ ਬਲਾਟ ਦੇ ਵਿੱਚੋਂ ਜਿੱਤ ਗਿਆ ਉਹਨੇ ਅੱਗੇ ਖੇਡਣਾ ਗੰਗਾ ਨਗਰ ਦੀ ਟੀਮ ਤੇ ਫਰੀਦਕੋਟ ਤੋਂ ਜਿਹੜਾ ਜਿੱਤ ਗਿਆ ਉਹਦਾ ਅੱਗੇ ਮੈਚ ਆ ਕਦੇ ਭਾਲਸਰੇ ਦੀ ਟੀਮ ਦੇ ਨਾਲ। ਔਰ ਜਿਹੜਾ ਭਨਿਆਰੀ ਤੇ ਫਰੋਸ਼ਾ ਦੇ ਵਿੱਚੋਂ ਜਿੱਤ ਗਿਆ ਉਹਦਾ ਮੈਚ ਡੋਡਿਆਂ ਦੀ ਟੀਮ ਦੇ ਨਾਲ ਹੈ। ਵੀਰੇ ਕਮੇਟੀ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਹੈ ਕਿਰਪਾ ਕਰਕੇ ਪਾਣੀ ਜ਼ਰੂਰ ਲੈ ਕੇ ਦਿਓ ਦੋ ਨੰਬਰ ਗਰਾਊਂਡ ਤੋਂ ਜਿਹੜੇ ਭਰਾਵਾਂ ਦੀ ਉੱਧਰ ਡਿਊਟੀ ਹੈ। ਧੰਨਵਾਦ ਕਰਕੇ ਗਰਾਊਂਡਾਂ ਨੂੰ ਨੇੜੇ ਰੱਖ ਦਿਓ ਮੇਰਾ ਵੀ। ਸੋ ਥੈਂਕ ਯੂ ਕਰਦੇ ਆ ਸਾਡੇ ਬਾਈ ਡੈਪਟੀ ਆ ਮੈਚ ਜੇਤੂ ਖੇਡੂ ਗੰਗਾ ਨਗਰ ਤਰਸੇਮ ਦੇ ਨਾਲ ਸਹੀ ਹੋਊਗਾ ਉਹਦਾ ਇਸ ਆ ਮੈਚ ਜੇਤੂ ਖੇਡੂ ਗੰਗਾ ਨਗਰ ਤਰਸੇਮ ਦੇ ਨਾਲ ਕੁਆਟਰ ਬਹੁਤ ਤਕੜਾ ਕੁਆਟਰ ਬਣ ਜਾਣਾ। ਉਹ ਡੈਪਟੀ ਸਾਡਾ ਵੱਡਾ ਬਾਈ ਉਹਨਾਂ ਦਾ ਵੀ ਥੈਂਕ ਯੂ। ਸਾਡੇ ਹਰਦੀਪ ਸਿੰਘ ਜੀ ਸਰਪੰਚ
ਉਹੀ ਸਾਡੇ ਨਾਲ ਹੀ ਬੈਠੇ ਹਜੇ ਤੱਕ ਵੀ, ਬਹੁਤ ਸਹਿਯੋਗ ਆ ਉਹਨਾਂ ਦਾ ਵੀ, ਕੀ ਕਰਦੇ ਉਹਨਾਂ ਦਾ ਵੀ ਅਸੀਂ। ਸੋ ਰਜਨੀਸ਼ ਸਿੰਘ ਜੀ ਦਈਆ ਸਾਹਿਬ ਐਮ ਐਲ ਏ, ਸੋ ਉਹਨਾਂ ਦਾ ਵੀ ਸਹਿਯੋਗ ਆ, ਜਿਹਨਾਂ ਨੇ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਾਲ ਜਿਹੜਾ ਲੋਹੇ ਦਾ ਜਾਲ ਆ, ਉਹਨਾਂ ਦੀ ਸੇਵਾ ਉਹਨਾਂ ਨੇ ਲਾਈ ਹੈ, ਕੀਤੀ ਹੈ, ਇਹ ਉਹਨਾਂ ਦਾ ਥੈਂਕ ਯੂ। ਸੋ ਹੁਣ ਮੈਂ ਬੇਨਤੀ ਕਰਦਾ ਥੋੜ੍ਹੀ ਜਿਹੀ, ਕਿਉਂਕਿ ਹੁਣ ਆਪਾਂ ਕਿਉਂਕਿ ਸੁਬਾਹ ਮੈਂ ਵੀ ਸ਼ੋਅ 'ਤੇ ਜਾਣਾ, ਅਤੇ ਹੁਣ ਮੇਰੇ ਭਰਾ ਪਹੁੰਚੇ ਨੇ ਸਾਰੇ, ਸੋ ਸਾਰਿਆਂ ਦਾ ਧੰਨਵਾਦ। ਮੇਰੇ ਛੋਟੇ ਵੀਰ ਵੱਡੇ ਵੀਰ ਜਿਨ੍ਹਾਂ ਨੇ ਕੀਤਾ ਪਿਛਲੇ ਸਾਲ ਨਾਲੋਂ ਬਹੁਤ ਵਧੀਆ, ਤੇ ਇਸ ਸਾਲ ਨਾਲੋਂ ਅਗਲੇ ਸਾਲ ਆਪਾਂ ਇਦੋਂ ਵੀ ਮੇਹਰ ਕਰੇ ਨੈਟਵਰਕ ਦਾ ਕੋਈ ਸ਼ੁਕਰੇ ਕਰ ਲਾ ਛੋਟੇ ਭਰਾਵਾਂ ਦੇ ਨਾਂ ਤੇ ਇੱਕ ਵਾਰ ਪਰਸੋਂ ਤਾਲੀ ਮਾਰ ਦਿਓ ਮੇਰੇ ਛੋਟੇ ਭਰਾ ਜਿਹੜੇ ਟੂਰਨਾਮੈਂਟ ਟੈਕਨੀਕਲ ਐਰਰ ਆ ਗਈ ਸੀ ਕੋਈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸੋ ਬਹੁਤ ਧੰਨਵਾਦ ਦਰਸ਼ਾ ਜੀ। ਹੁਣ ਸੁਬਾ ਮੈਂ ਵੀ ਛੋਟੇ ਜੀ ਵੀਰੇ ਇੱਕ ਮਿੰਟ ਵੇਟ ਕਰੀ, ਥੈਂਕ ਯੂ ਬਾਈ ਸਾਰਿਆਂ ਦਾ, ਥੈਂਕ ਯੂ ਗੁਰਵੰਤ ਧਾਲੀਵਾਲ, ਬਹੁਤ ਧੰਨਵਾਦ ਗੁਰਵੰਤ ਬਾਈ। ਠੀਕ ਹੈ ਜੀ, ਮੈਂ ਵੀ ਕਹਿੰਦੇ ਨੇ ਹਰ ਇੱਕ ਪੁਆਇੰਟ ਦਾ ਜਿਹੜਾ ਇੱਕ ਇੱਕ ਸੌ ਦਿੱਤਾ ਜਾਊਗਾ ਸਾਡਾ ਵੀਰ ਸੋਨੂ ਕਨੇਡਾ ਚੰਦ ਬਾਜਿਆ ਲੱਗ ਜਾਂਦਾ ਹੈ। ਬਾਈ ਦੀ ਬੇਨਤੀ ਹੈ ਜੀ, ਧੰਨਵਾਦ ਜੀ। ਜਿਹੜੀ ਟੀਮ ਗਰਾਊਂਡ ਨੰਬਰ 2 ਦੇ ਵਿੱਚੋਂ ਜਿੱਤੇਗੀ ਉਹ ਵੀ ਗਰਾਊਂਡ ਦੇ ਵਿੱਚ ਹੀ ਰੁਕੇਗੀ ਬਾਈ, ਉਹ ਵੀ ਗਰਾਊਂਡ ਦੇ ਵਿੱਚ ਹੀ ਰੁਕੇਗੀ। ਉਹਦਾ ਮੈਚ ਵੇਲੇ ਅੱਗੇ ਗੰਗਾ ਨਗਰ ਦੀ ਟੀਮ ਦੇ ਨਾਲ ਗੰਗਾ ਨਗਰ ਟੀਮਾਂ ਪਹੁੰਚੇ ਬਾਈ ਇਹ ਟੀਮਾਂ ਗਰਾਊਂਡ ਨੰਬਰ 1 ਦੇ ਵਿੱਚ ਆਊਗੀ। ਧੰਨਵਾਦ ਧੰਨਵਾਦ। ਨਹੀਂ ਪਤਾ ਨੀ ਨਵੀਂ ਸਰਾਂ ਵੀਰੇ ਸੋਨੂ ਕਨੇਡਾ ਵਧੀਆ ਪਿਆਰਾ ਸੁਣਿਆ ਵੀ ਪਾ ਦਿੰਦੇ। ਹਾਂਜੀ ਸਾਹ ਪੱਟੀਆਂ ਵਾਲੇ ਹਰ ਗਏ ਵੀਰੇ ਸਿਰਾਜ ਲੈ ਵੀ ਕੇਂਦਰੇ ਵਾਲੇ ਮੁੰਡੇ ਆ ਗਏ ਆ ਰਾਜ ਵਾਲੇ ਆ ਗਏ ਕੇਂਦਰੇ ਵਾਲੇ ਖਿਡਾਰੀ ਆਓ ਜੀ ਜਸਵੀਰ ਸੋਨੀ ਬਹੁਤ ਬਹੁਤ ਧੰਨਵਾਦ ਜਸਵੀਰ ਸੋਨੀ ਉਧਰ ਇੱਕ ਨੰਬਰ ਤੇ ਕਰਿਓ ਕਰਿਓ ਸ਼ੇਰ ਖਿੱਚ ਕੇ ਮਣੀ ਨਹੀਂ ਆਇਆ ਬਾਈ ਮੈਨੂੰ ਲੱਗਦਾ ਅੱਜ ਬੱਲੀ ਬਾਈ ਮਣੀ ਨਹੀਂ ਆਇਆ ਵੀਰੇ ਸਰਬਜੀਤ ਹਾਂਜੀ ਹਾਂਜੀ ਵੀਰੇ ਸ਼ੁਕਰੀਆ ਸ਼ੁਕਰੀਆ ਬਾਈ ਯਸ ਅਮਰੀਕਾ ਵਧੀਆ ਵਧੀਆ ਵੀਰੇ ਸਤਿ ਸ਼੍ਰੀ ਅਕਾਲ ਯਸ ਸਰਬਜੀਤ ਵਧੀਆ ਵਧੀਆ ਬਾਈ ਗਗਨ ਗਰੇਵਾਲ ਵਧੀਆ ਵਧੀਆ ਗਗਨ ਆਹ ਮੈਚ ਦੀ ਜੇਤੂ ਗੰਗਾਨਗਰ ਤਰਸੇਮ ਦੀ ਟੀਮ ਡੁੱਡੀ ਹਰਾਂ ਨਾਲ ਮੈਚ ਹੈ ਬਾਈ ਨਾਲ ਦੇ ਨਾਲ ਜੇਤੂ ਗਰਾਊਂਡ 'ਚ ਰਹੋ ਆਓ ਜਲਦੀ ਆ ਜਾਓ ਗਰਾਊਂਡ 'ਚ ਭੱਜ ਕੇ ਜੇਤੂ ਗਰਾਊਂਡ 'ਚ ਰਹੋ ਰਾਜ ਦੀ ਟੀਮ ਆ ਗਈ ਹੈ ਲੈਵੀ ਚੋਟੀਆਂ ਦਾ ਕਰਾ ਪਾਸ ਕਰਨ ਜਲਦੀ ਦੇ ਨਾਲ ਪਹਿਲਾ ਕੁਆਟਰ ਖੇਡਿਆ ਜਾਂਦਾ ਇੱਥੇ ਦਿਨ ਦਾ ਮੈਚ ਕਹਿੰਦੇ ਇੱਧਰ ਵੀ ਬਹੁਤ ਵਧੀਆ ਵਧੀਆ ਵੀਰੇ ਗਰਾਊਂਡ ਦੇ ਵਿੱਚ ਜਗਨ ਸਿੰਘ ਗੱਡੀ ਵਾਲਾ ਲੈਟਰ ਮੰਦਰ ਰਾਮ ਗੱਡੀ ਵਾਲਾ ਭਰਾ ਸੋਹਣਾ ਮੈਚ ਆਪਾਂ ਸ਼ੁਰੂ ਕਰਦੇ ਨੇ ਮੈਚ ਬੜਾ ਤਕੜਾ ਲੱਗਣਾ ਮੈਂ ਧੰਨਵਾਦ ਕਰਾਂਗਾ ਸਾਡੇ ਆ ਮੈਚ ਦੀ ਜੇਤੂ ਗੰਗਾਨਗਰ ਤਰਸੇਮ ਦੀ ਕੱਤਗੋ ਤਰਸੇਮ ਨਾਲ ਗੁਰ ਸੰਗਰ ਆਇਆ ਗੰਗਾਨਗਰ ਜੁੱਟੀ ਨਾਲ ਤਰਸੇਮ ਨਾਲ ਮੈਚ ਆ ਮੈਚ ਜੇਤੂ ਦਾ ਤੇ ਟੀਮਾਂ ਗਰਾਊਂਡ 'ਚ ਹੀ ਰਹਿਣੀਆਂ ਜਿੱਤਣ ਵਾਲੀ ਨੇ ਭਰਾਵਾਂ ਦਾ ਆਸ ਵਿੱਚ ਸੱਜਣ ਮਿੱਤਰ ਕਹਿੰਦੇ ਆਏ ਹੋਏ ਆ ਵੱਡਾ ਧੰਨਵਾਦ ਮੈਂ ਕਰਾਂਗਾ ਮਣੀ ਰਾਜਪਾਲ ਜੀ ਗਰਾਊਂਡ ਨੰਬਰ 1 ਦੇ ਵਿੱਚ ਭਾਗਣ ਕਿਹੜੀ ਕਿੰਗਰ ਵਾਲੇ ਮੁੰਡੇ ਆ ਗਈਆਂ ਜੀ ਆ ਗਈਆਂ ਟੀਮਾਂ ਗਰਜਿੰਦਰ ਆਓ ਵੀ ਜਲਦੀ ਉਧਰ ਸੋਨੂ ਕਨੇਡਾ ਕਹਿੰਦਾ ਵੀ ਚੰਦ ਵਾਜਿਆ ਦਾ ਕਿੰਦਾ ਚਾਹੇ ਇੱਕ ਨੰਬਰ ਜੋੜਦੇ ਆਪਾਂ 1100 ਨਾਲ ਮੁੰਡੇ ਦਾ ਮਾਣ ਕਰ ਦਾਂਗੇ ਵੱਡਾ ਖਿਡਾਰੀ ਹੈ ਕਹਿੰਦੇ ਨੁਕਰੇ ਘੋੜਿਆਂ ਦੇ ਨਾਲ ਮੋਟਰਸਾਈਕਲਾਂ ਦੇ ਨਾਲ ਬੜਾ ਪੰਪ ਮੈਚ ਲੱਗਣਾ ਅਗਲਾ ਕੁਆਟਰ ਵੱਡਾ ਖਿਡਾਰੀ ਆ ਮੈਚ ਦੀ ਜੇਤੂ ਨਾਮ ਹੈ ਗੰਗਾਨਗਰ ਤਰਸੇਮ ਦੀ ਟੀਮ ਵਾਲਾ ਮੈਚ ਲੱਗਣਾ ਆਗਾ ਚੱਕਿਆ ਐਸੇ ਗਰਾਊਂਡ 'ਚ ਤਰਸੇਮ ਕਹਿੰਦੇ ਚੀਮਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੁੜ ਗਿਆ ਹੈ ਬਹੁਤ ਸੋਹਣੇ ਮੁਕਾਬਲੇ ਦੀ ਜਾ ਰਹੀ ਹੈ ਮਣੀ ਰਾਜਪਾਲ
ਇੱਕ ਤੇ ਮੁੰਡੇ ਵਾਲਾ ਮੁੰਡੇ ਵਾਲਾ ਲਾਈਵ ਹੈ ਤੇਜਵੀਰ ਸਿੱਧੂ ਕੁਝ ਤੂਤਾਂ ਨਾਲ ਕੇ ਮੁੰਡੇ ਵਾਲਾ ਲਾਈਵ ਹੈ ਤੰਦਰੀ ਜਾਂਦਾ ਗਰਾਊਂਡ ਨੰਬਰ 4 ਤੇ ਕਹਿੰਦੇ ਵਿੱਚੋਂ ਜੇਕਰ ਟੀਮ ਵੀਰੇ ਜਿੱਤ ਗਈ ਫਰੋਸ਼ਾਂ ਦੀ ਸੀ ਟੀਮ ਤੇ ਜਿਹੜਾ ਮੁੰਡਾ ਲੰਬਾ ਖੇਡਦਾ ਸੈਂਟਰ ਦੇ ਚੌਕੇ ਖੇਡਦਾ ਤੇ ਜਿਹੜਾ ਮਿਡ ਤੇ ਖੇਡਦਾ ਬਾਣ ਇਹ ਮੁੰਡਿਆਂ ਦੇ ਸਰਵਾ ਸਰਵਾ ਵੀਰੇ ਵੀ ਆਪਾਂ ਕੱਪਾਂ ਨਾਲ ਕਰਾਂਗੇ ਬਹੁਤ ਬਹੁਤ ਧੰਨਵਾਦ ਹੈ ਭਰਾ ਸਾਡਾ ਕਹਿੰਦਾ ਵੱਡੇ ਕੱਪਾਂ ਦੇ ਨਾਲ ਮਾਣ ਸਨਮਾਨ ਕਰਾਂਗੇ ਆਪਾਂ ਮੁਬਾਰਕ ਹੈ ਇੱਧਰ 10 ਜਿਹੜੇ ਨੰਬਰ ਹੈ ਉਹ ਬਲਾਰ ਮੇਮੇ ਵਾਲੇ ਮੁੰਡਿਆਂ ਦੇ ਹੈ ਤੇ 16 ਨੰਬਰ ਟੀਮ ਦੇ ਹੈ ਬਹੁਤ ਸੋਹਣਾ ਮੈਚ ਖੇਡ ਮੈਦਾਨ ਦੇ ਵਿੱਚ ਉਹਨਾਂ ਟੀਮਾਂ ਦੇ ਦਰਮਿਆਨ ਪਕੜੀ ਟੱਕਰ ਉਧਰ 16 ਇੱਧਰ 10 ਭਜਨ ਜਾਖੜ ਬਾਈ ਧੰਨਵਾਦ ਧੰਨਵਾਦ ਆਓ ਜੀ ਮੇਰੀ ਬੇਨਤੀ ਹੈ ਵੀਰ ਬਣ ਕੇ ਗਰਾਊਂਡ ਨੰਬਰ 1 ਦੀਆਂ ਟੀਮਾਂ ਬਾਈ ਜੀ ਹਰਾਜ ਦੀ ਟੀਮ ਆ ਗਈ ਤੇ ਅੱਜ ਤੱਕ ਮੁੰਡੇ ਹਰਾਜ ਪਿੰਡਾਂ ਨੇ ਨਹੀਂ ਆ ਗਈ ਓਕੇ ਜੀ ਓਕੇ ਲੈ ਵੀ ਕਿੰਦਰੇ ਵਾਲੇ ਇਕੱਠੇ ਵਾਲੀ ਲਾਸਟ 1 ਮਿੰਟ ਹੈ ਕਿੰਦਰੇ ਵਾਲਿਓ ਇਹਦੇ ਰਹਿੰਦੇ ਆ ਜੋ ਕਿਰਪਾ ਕਰਕੇ ਜਿਹੜੇ ਕੰਮ ਰਹਿ ਗਏ ਹੁਣ ਕਿਰਪਾ ਕਰਕੇ ਜਲਦੀ ਦੇ ਨਾਲ ਮੈਚ ਹੈ ਕਿੰਦਰੇ ਵਾਲੇ ਮੁੰਡਿਆਂ ਦਾ ਵਾਹ ਜਗੀਰ ਜਰੂਰ ਸੰਪਰਕ ਕਰੋ ਇੱਧਰ ਮੇਰੇ ਮਿੱਤਰਾਂ ਕਿੰਦੇ ਦਾ ਕਹਿੰਦੇ ਚੰਦ ਬਾਜਾ ਪਿੰਡ ਹੈ ਤੇ ਸੋਨੂੰ ਆਇਆ ਹੋਇਆ ਕੈਨੇਡਾ ਵਾਲਾ ਤੇ ਚਰਚੇ ਬੰਦੇ ਆ ਮੇਰੇ ਮਿੱਤਰੋ ਕੀ ਸਾਨੂੰ ਫੱਕਰ ਦੋਸਤਾਂ ਤੇ ਰੋਜਾ ਪੀ ਨੇ ਰੈਡੀ ਹੈ ਤੇ ਰੋਜਾ ਪੀ ਨੇ ਸੋ ਰੱਬ ਦੀ ਕਾਹੋ ਸੱਚੇ ਯਾਰ ਨਹੀਂ ਜਾਂਦੇ ਪਰਖੇ ਇਹਨਾਂ ਬੋਲਾਂ ਦਾ ਵੀ ਮਾਣ ਕੀਤਾ ਮੁੰਡਿਆਂ ਨੇ ਤੇ ਦਵਾਵਾ ਨੇ ਲਾਈਵ ਕੱਟ ਕੇ ਕਰੀਏ ਬਾਈ ਨਗਰ ਵਾਲੇ ਖਿਡਾਰੀਆਂ ਨੂੰ ਉਹ ਗਰਾਊਂਡ ਨੰਬਰ 2 ਦੇ ਲੱਗੇ ਆ ਜਾਣਗੇ ਇਹ ਮੈਚ ਤੋਂ ਬਾਅਦ ਦੀ ਚੋਟੀ ਦਾ ਲਾਈਵ ਕੱਟ ਕੇ ਕਰਾਂਗੇ ਵੀਰੇ ਇਹਦੇ ਵਿੱਚ ਰੈਫਰੀ ਆ ਗਿਆ ਵੀ ਆ ਗਿਆ ਜੀ ਆ ਕਿ ਚੱਲੀ ਜਾਣਗੇ ਧੰਨਵਾਦ ਹੈ ਇਧਰ ਕੋਸ ਸਾਹਿਬ ਆਏ ਹੋਏ ਬਹੁਤ ਧੰਨਵਾਦ ਆ ਕਹਿੰਦੇ ਸੁਖਸਮਾ ਮੇਰੇ ਮਿੱਤਰੋ ਬਾਜੇ ਕਿਹਦੀ ਧਰਤੀ ਦਾ ਰੁੱਡੀ ਦਾ ਮੈਚ ਹੈ ਬਾਈ ਇੱਥੇ ਆ ਮੈਚ ਦੀ ਜੇਤੂ ਨਾਲ ਚੱਲਣ ਦਿੰਦੇ 8 ਘੰਟੇ ਪੂਰੇ ਕਰਦੇ ਨੇ ਆਪਾਂ ਜੋ 8 ਘੰਟੇ ਪੂਰੇ ਕਰਦੇ ਨੇ ਕੋਈ ਚੱਕਰ ਨਹੀਂ ਬਾਈ ਜੀ ਪੌਦਿਆਂ ਦੀ ਟੀਮ ਗਰਾਊਂਡ ਕੱਟ ਕੇ ਕਰ ਦਗੇ ਯਾਰ ਲਾਗੇ ਰਹਦੇ ਮੇਰੀ ਬੇਨਤੀ ਕੱਟ ਕੇ ਕਰਦੇ ਕੋਈ ਨਹੀਂ ਯਾਰ ਕੱਟ ਕੇ ਲਾਈਵ ਕਰਾਂਗੇ ਮੈਚ ਤੋਂ ਬਾਅਦ ਕਾਲੇ ਕਾਲੇ ਉਹ ਗਰਾਊਂਡ ਦੇ ਵਿੱਚ ਹੀ ਰਵੇ ਉੱਤੇ ਗੁਰਲਾਲ ਸਿੰਘ ਲੰਮਾ ਚੱਲਣਾ ਹਲੇ ਤੇ 1 ਡੇਵਿਡ ਘਾਟਾ ਮੈਂ ਚੱਲਣਾ ਹੈ ਉਹਦੇ ਲਈ ਸਰਵਤਾਂ ਹੀ ਹੋਈਆਂ ਮੋਢੇ ਵਾਲੇ ਤਿਆਰ ਰਹਿਣ ਵੀ ਗੁਰਲਾਲ ਕਹਿੰਦਾ ਜੱਸੀ ਤਿਆਰ ਹੋ ਜਾਓ ਮੋਢੇ ਵਾਲੇ ਮੁੰਡੇ ਵੀਰ ਹੋ ਤੁਸੀਂ ਭਰਾਓ ਸਾਡੇ ਬਹੁਤ ਵੱਡਾ ਨਾਮ ਹੈ ਤੁਹਾਡਾ ਪਰ ਇਧਰ ਮੈਚ ਸਮਾਪਤ ਹੈ ਜਿੱਤ ਗਏ ਮੁੰਡੇ ਜਿੱਤ ਗਏ ਲੈ ਵੀ ਸੇਮੇ ਗਰਾਊਂਡ 'ਚ ਰਹੇ ਜਾਈ ਨਾ ਮੈਨੂੰ ਮਿਲ ਕੇ ਜਾਈ ਗੰਗਾਨਗਰ ਤਰਸੇਮ ਦੀ ਟੀਮ ਆਉਗੀ ਮੈਨੂੰ ਮਿਲ ਕੇ ਜਾਈ ਗੰਗਾਨਗਰ ਤਰਸੇਮ ਦੇ ਖਿਡਾਰੀ ਆ ਜਾਓ ਜਲਦੀ ਦੇ ਨਾਲ ਇੱਕ ਮਿੰਟ ਇੱਕ ਮਿੰਟ ਗੰਗਾਨਗਰ ਤਰਸੇਮ ਆਓ ਜੀ ਗੰਗਾਨਗਰ ਤਰਸੇਮ ਦੀ ਟੀਮ ਆ ਜਾਵੇ ਆ ਜਾਂਦਾ ਬੂਟਰ ਸਾਡਾ ਇੱਧਰ ਮੇਰੀ ਬੇਨਤੀ ਆ ਵੀਰ ਬਣ ਕੇ ਟੀਮਾਂ ਜਿਹੜੀਆਂ ਭਾਗ ਥਲੇ ਦੀ ਟੀਮ ਜਿਹੜੀ
ਜਿੱਤ ਕੇ ਚੁੱਕਿਆ ਪਿੰਡ ਗਰਾਊਂਡ 'ਚ ਗਰਾਊਂਡ 'ਚ ਹੀ ਰਹੋ ਲਾਈਵ ਕੱਟ ਕੇ ਕਰਨ ਲੱਗੇ ਜੀ ਬਹੁਤ ਬਹੁਤ ਧੰਨਵਾਦ ਵੀ ਬਣ ਕੇ ਆਈਏ ਆਪਾਂ ਮੇਰੀ ਥੈਂਕ ਯੂ ਸੋ ਮਚ ਗੰਗਾ ਰੰਗ ਦੀ ਟੀਮ ਨੇ ਮੇਰੀ ਗੁਜ਼ਾਰਿਸ਼ ਹੁੰਦੇ ਆ ਜਾਣ ਜਲਦੀ ਤੋਂ ਪਹਿਲਾਂ ਵੱਡੀਆਂ ਸਪੋਰਟਾਂ ਕਹਿੰਦੇ ਮੈਚ ਜਿਹੜਾ ਖੇਡਿਆ ਜਾਵੇਗਾ ਬਾਬਾ ਧੰਨਵਾਦ ਜੀ ਲਾਈਵ ਕੱਟ ਕੇ ਕਰਦੇ ਆ ਜੀ ਥੈਂਕ ਯੂ ਸੋ ਮਚ ਸ਼ੁਕਰੀਆ।